श्री गुरु ग्रंथ साहिब उदद बंदो करे अनुराग एकंकारा सतगुरु तेह प्रसाद सच होए। वाहे गुरु जी की फतेह बिघन विनाशन सोए। एकंकारा सतगुरु तेह प्रसाद सच होए। वाहे गुरु जी की फतेह बिघन विनाशन सोए। सतनाम श्री वाहिगुरु जी दोहरा कितक काल मह पाल को बैठ्यो बित्यो सो थान तिस चंडाल को पुत्र एक नृप को देख्यो आन। कितक काल महपाल को बैठ्यो बित्यो सो थान। सच्चे पातशाह गरीब नवाज धन धन सतगुरु गरीब नवाज दासां गरीबां सिखां सेवकां दे उत्ते कृपा करन वाले दया करन वाले रहमतां करन वाले बख्शिशां करन वाले हाजरा हजूर जहरा जहूर सर्ब कला भरपूर अंतर जामी सुख निदान धन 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 सतगुरु गरीब नवाज धन धन सतगुरु श्री गुरु ग्रंथ साहिब जी महाराज धन धन श्री गुरु ग्रंथ साहिब जी महाराज। सारियां संगतां अदब सहित दोवें हाथ जोड़ो मालक सतगुरु जी दे चरणां दे विच सिर झुकाओ अपनी रसना नूं पवित्र करदिआं होइआं उचारण करो धन धन श्री गुरु ग्रंथ साहिब जी महाराज। धन धन श्री गुरु ग्रंथ साहिब जी महाराज। सतगुरु गरीब नवाज सच्चे पातशाह जी की कृपा रहमत बख्शिश होई है आप जी सिख संगतां बड़े ही प्यार नाल सतगुरु जी की पवित्र पावन हाजरी दे विच सज के बैठे हो। गुरबाणी जी का रस भिन्ना कीर्तन आप जी ने सरवण कीता तनासरी महला पंजवा औखी घड़ी ना देखण देई अपना बिरद संभाले हाथ दे राखै अपने कौ सास सास प्रतपाले। बड़े ही प्यार नाल गुरबाणी जी का कीर्तन सरवण कीता लड़ीवार कथा पंचम गुरदेव सच्चे पातशाह जी की आप जी सरवण कर रहे हो। आओ पहला सारिया संगतां फतेह बुलाओ वाहिगुरु जी का खालसा वाहिगुरु जी की फतेह। धन गुरु अर्जन देव महाराज गरीब नवाज सुधा सर की धरती ते सुभायमान हन। सुधा सर अमृतसर का ही नाम है हजूर महाराज इत्थे सुभायमान हन सिख संगतां नूं दर्शन दिंदे हन। मंडी का राजा महाराज जी की हजूरी दे विच आया है उन्हें अपने मन विच बाणी दी पंक्ति सुन के तर्क कीता। महाराज साहब जी नूं कहण लगा महाराज जे लिखे हुए कर्म मिट ही नहीं सकदे ते गुरु धारण करन दी की लोड़ है। गुरु साहब जी ने दस्या राजन गुरु नूं धारण कीतियां जिहड़े माड़े कर्म ने ओह सहजे ही कट्टे जांदे हन बंदे नूं पता भी नहीं लगदा ते कर्म भी कट्टे जांदे हन। उहदे मन विच इह गल नहीं आई जी कल तुसीं सुनी सारी गल। महाराज कहण लगे तीन दिन इत्थे रह तैनूं विखा देंगे। दास ने कल भी एक बेनती कीती सी ज्ञानी ध्यानी ग्रंथां दे विचों कथा पढ़ पढ़ के तुहानूं सुना सकदे हन पर यह सारा वर्तारा गुरु जी अखां नाल विखा देंदे हन। बड़ा ही समर्था दे मालक ने सच्चे पातशाह। राजा सुता ते सुते पे उन्हू सुपना आया राजा बहुत बजुर्ग हो गया ते बजुर्ग हो के उदी मौत हो गई जी। अगला जन्म जेड़ा चंडाल दे घर उहदा होया उस जन्म दे विच उहदा बचपन बीतिया व्याह होया बाल परिवार होया बाल परिवार का भी विआह किया पोतरे पोतरियां हुई उन्होंने भी विआह किए जी।
ते चंडाल दे जन्म विच भी ओ बजुर्ग हो के ते मर गया जी। उन्हें की वेख्या चंडाल दी घरवाली जिहड़ी ओ बड़ी उच्ची उच्ची रोवे भी मेरा पति मर गया। अखीर सारे परिवार ने चुक के उन्हू जमीन दे विच गड़ दिता जी। जदों ये सुपना पूरा होया राजा उबड़ वाए उठया, राजे नू नींद ना आई जी, डर बड़ा गया। एहो जा सुपना वैसे बंदे नू डरा दिंदा जी। राजे दे मुताबक सुपना बड़ा डरावना है, बड़ा भैड़ा सुपना आया राजे नू। राजा बड़ा डरिया, दिन चढ़िया, महाराज राजे नू एक सिख दे हथ सुना भेजिया कि राजे आपां शिकार खेडण जाणा है। राजा सत बजन कह के तुरिया, गुरु जी भी घोड़े ते सज गए, राजा भी सज गया। तुसी कथा कल सुनी, चलदियां चलदियां बहुत अगे चले गए। राजा महाराज नाल गल ते करना चाहुंदा पर मौका नहीं मिलदा जी। अखीर एक हिरण आया, राजे ने सारियां नू वरदिया भी इहदा शिकार मैं करांगा। हिरण दा शिकार ते राजा करन चले गया, दस को अगे लंघ गया जी। हिरण ते मार दिता पर कल्ला ही रह गया। प्यास बड़ी लगी ते एक रुख दे हेठां बैठ गया, पानी पीता। दोपहर दी धुप बहुत तेज सीगी, राजा आराम करन लग पिया जी। इथों तक कल तुसी कथा सुनी सी, हुण अगों संगत जी कथा जिहड़ी है वह आरंभ हुंदी है। गुरु साहब जी दे कौतक हन, चोज हन, बंदे दी बुद्धि बड़ी छोटी है। साड़ी बुद्धि इन्नी वड्डी थोड़ी हो है, असी महाराज दे सारे कौतक समझ सकीए जी। जे कोई आखे मैं सारे कौतक समझ सकता है, वह मूर्ख हैगा जी। क्यों? ए मेरे साहिबा तेरे चोज विडाणा, विडाणा आश्चर्य करन वाले, हैरान करन वाले। महाराज जी दे जिहड़े चोज न हन वह हैरान करन वाले हन। सोहण इहदे तो अगे आपां कथा सरवण करनी है। कोई रसना वांझी ना रहे, प्यार विच आईए। सारियां संगतां उचारण करो, धन धन श्री गुरु अर्जन देव साहिब जी महाराज, धन धन श्री गुरु अर्जन देव साहिब जी महाराज, धन धन श्री गुरु अर्जन देव साहिब जी महाराज, धन धन श्री गुरु अर्जन देव साहिब, धन धन श्री गुरु अर्जन देव साहिब जी महाराज, धन धन श्री गुरु अर्जन देव साहिब, धन धन श्री गुरु अर्जन देव साहिब जी महाराज, धन श्री गुरु अर्जन देव साहिब, धन धन श्री गुरु अर्जन देव साहिब जी महाराज, धन धन श्री गुरु अर्जन देव साहिब जी महाराज। बड़े ही प्यार दे नाल संगत उचारण करो जी। सतनाम श्री वाहे गुरु साहिब जी, सतनाम श्री वाहे गुरु साहिब जी। दोहरा कितक काल महिपाल को, बैठ्यो बित्यो सो थान। कुछ समा राजा रुख दे हेठां बैठ के उन्हें समा कढ़िया जी। अजे कुछ समा ही होया सी उन्नू बैठिया नू उथे। हांजी, तिस चंडाल कौ पुत्र एक, नृप को देखियो आन। गज के आखो वाहे गुरु वाहे गुरु। की खेड बनी जी? ओ चंडाल जिदा रात उन्हें सुपने च दृश्य वेख्या, अपने आप नू वेख्या सी। सुपने दे वेच राजे दा जेड़ा पुत्र सी ना, ओ असली वेच उथे आ गया जी। सुपने चो चंडाल बनया, चंडाल दे घर जिहड़ा पुत्र पैदा होया वह असली विच उत्थे आ गया, असल विच आ गया। उस पुत्र ने आके राजे नू देखिया। चौपाई दूर खरो हेरत ललचावै, ओ दूर खलो के पुत्र जिहड़ा सी उह सियानण लग पिया जी। हाँ जी, करत त्रास पर निकट ना आवै, डरे ओ ते डरदा नेड़े ना जावे जी। कहे भी अजनबी दे लागे बंदा जान लगे आ डरदा जी। पर उन्हें हौली हौली करद्या करद्या सियाण लिया जी। हाँ जी, एह तो पिता हमारो आह। गज के आखो वाहे गुरु। वे लो कमाल दी गल है, वह हैरान हो गया। वह सोचण लगा है ते मेरा पिता हैगा कहण लगा। हाँ जी, सुपने च उन्हें वेख्या सीगा इन्हां सारियां नूं। दिने वह बंदे सच्ची मुची सामने आ गए जी राजे दे जी। उस चंडाल का पुत्र राजे नू कहन लगा भी ये ते मेरा पिता हैगा।
ਜੋ ਮਰ ਗਯੋ ਸੋ ਛਲ ਹੀ ਲਹੈ। ਉਹ ਜਿਹੜਾ ਮਰਿਆ ਸੀ ਇਹਨੇ ਨਾਟਕ ਤੇ ਨਹੀਂ ਕੀਤਾ ਮਰਨ ਦਾ, ਇਹ ਤੇ ਜਿਉਂਦਾ ਜਾਗਦਾ ਸਾਹਮਣੇ ਖਲੋਤਾ ਹੈ। ਹਾਂਜੀ, ਦੌਰਿਓ ਸਦਨ ਬਤਾਇਓ ਜਾਏ। ਉਹ ਰਾਜੇ ਨੂੰ ਨਹੀਂ ਮਿਲਿਆ ਪੁੱਤ ਉਹਦਾ ਜੀ, ਉਹ ਘਰ ਗਿਆ, ਦੌੜ ਕੇ ਘਰ ਗਿਆ। ਕਿਉਂ ਰੋਵੋ ਪਿਤ ਬੈਠਿਓ ਆਏ। ਤੇ ਆਪਣੀ ਮਾਂ ਨੂੰ ਕਹਿਣ ਲੱਗਾ, ਮਾਂ ਤੂੰ ਕਿਉਂ ਰੋਨੀ ਹੈ, ਪਿਤਾ ਤੇ ਸਾਡਾ ਬਾਹਰ ਜਿਉਂਦਾ ਜਾਗਦਾ ਬੈਠਾ ਹੋਇਆ। ਹਾਂਜੀ, ਕਰਿਓ ਸੋ ਛਲ ਪਿਤ ਮਰਿਓ ਨਾ ਜਾਨੋ। ਉਹ ਛਲ ਕੀਤਾ, ਸਾਡੇ ਪਿਤਾ ਨੇ ਧੋਖਾ ਕੀਤਾ, ਉਹ ਮਰਿਆ ਨਹੀਂ ਹੈ, ਉਹ ਤੇ ਉਹ ਵੇਖ ਬਾਹਰ ਬੈਠਾ। ਹਾਂਜੀ, ਚੱਲ ਦੇਖੋ ਜੇ ਕਹਿਓ ਨਾ ਮਾਨੋ। ਮਾਂ ਜੇ ਤੈਨੂੰ ਮੇਰੀ ਗੱਲ ਦਾ ਯਕੀਨ ਨਹੀਂ ਹੈ, ਆਪ ਚੱਲ ਕੇ ਵੇਖ ਸਾਡਾ ਪਿਤਾ ਬਾਹਰ ਬੈਠਾ ਹੈ। ਸੁਨਤ ਭਾਰ ਜਾ ਚੱਲ ਕਰ ਆਈ। ਉਸੇ ਵੇਲੇ ਉਹ ਬਜ਼ੁਰਗ ਚੰਡਾਲ ਦੀ ਘਰ ਵਾਲੀ ਜਿਹੜੀ ਸੀਗੀ ਬਜ਼ੁਰਗ, ਉਹ ਉਸੇ ਵੇਲੇ ਆਈ ਜੀ। ਹਾਂਜੀ, ਅਪਰ ਕੁਟੰਬ ਸੰਗ ਹੀ ਲਿਆਈ। ਉਹਨੇ ਆਪਣੇ ਰਿਸ਼ਤੇਦਾਰ ਪਰਿਵਾਰ ਪੋਤਰੇ ਪੋਤਰੇ ਸਭ ਕੁਝ ਹੀ ਨਾਲ ਲਏ ਤੇ ਪਿੰਡ ਦੇ ਬਾਹਰ ਬਾਹਰ ਆ ਗਈ ਜੀ ਉਹ। ਹੜਬੜਾਏ ਪਹੁੰਚੀ ਦੁਖਿਆਰੀ। ਹੜਬੜਾ ਕੇ ਪਹੁੰਚੀ ਜੀ, ਛੇਤੀ ਛੇਤੀ ਉਹਦੇ ਸਾਹ ਤਾਂ ਚੜੇ ਆ, ਬੜੀ ਛੇਤੀ ਛੇਤੀ ਦੁਖੀ ਉਹ ਪਹੁੰਚੀ ਉੱਥੇ। ਹਾਂਜੀ, ਦੇਖਤ ਉੱਚੀ ਕੂਕ ਪੁਕਾਰੀ। ਜਦੋਂ ਉਹਨੇ ਵੇਖਿਆ ਤੇ ਪਛਾਣ ਲਿਆ ਵੀ ਇਹ ਤੇ ਮੇਰਾ ਘਰ ਵਾਲਾ ਹੈ, ਵੇਖਦਿਆਂ ਸਾਰ ਉਹਨੇ ਉੱਚੀ ਪੁਕਾਰੀ। ਇਹ ਕਿਆ ਕੀਨ ਕੁਟੰਬ ਕੋ ਸ਼ੋਰਾ। ਕਹਿਣ ਲੱਗੀ, ਇਹ ਕੀ ਕੀਤਾ ਹੈ, ਪਰਿਵਾਰ ਨੂੰ ਛੱਡ ਬੈਠੇ ਹੋ। ਹਾਂਜੀ, ਹਮ ਸਭ ਕੋ ਦੀਨਸ ਦੁੱਖ ਘੋਰਾ। ਸਾਨੂੰ ਸਾਰਿਆਂ ਨੂੰ ਇੰਨਾ ਦੁੱਖ ਦਿੱਤਾ, ਆਪ ਇੱਥੇ ਬੈਠੇ ਹੋ। ਰੁਦਤ ਭਈ ਵਿਆਕੁਲ ਨਿਸਮਾਹੀ। ਕਹਿਣ ਲੱਗੀ, ਮੈਂ ਰੋਂਦੀ ਰੋਂਦੀ ਨੇ ਰਾਤ ਮਸਾਂ ਹੀ ਕੱਢੀ ਹੈ। ਹਾਂਜੀ, ਆਈ ਸਮੀਪ ਲੇਨ ਸੁੱਧ ਨਾਹੀ। ਤੇ ਤੁਸੀਂ ਨੇੜੇ ਵੀ ਨਹੀਂ ਆਏ, ਸਾਡੀ ਸੁੱਧ ਵੀ ਨਹੀਂ ਲਈ, ਇੱਥੇ ਆ ਕੇ ਬੈਠੇ ਹੋਏ। ਤੇ ਉਹ ਬੜਾ ਹੈਰਾਨ ਗੱਜ ਕੇ ਆਖੋ, ਵਾਹਿਗੁਰੂ। ਪਛਾਣਦਾ ਰਾਜਾ ਵੀ ਹੈ ਵੀ ਇਹ ਸੁਪਨੇ ਵਾਲੇ ਹੀ ਹੈ ਸਾਰਾ ਪਰਿਵਾਰ ਜੀ। ਹਾਂਜੀ, ਇਮ ਭਾਖਤ ਸਗਰੇ ਚੱਲ ਆਏ। ਉਹ ਇਸ ਤਰ੍ਹਾਂ ਉਹ ਗੱਲਾਂ ਕਰਨ ਦੇ ਜਿਹੜੇ ਪਿੱਛੇ ਰਹਿ ਗਏ ਸੀ ਉਹ ਵੀ ਆ ਗਏ ਜੀ, ਉੱਥੇ ਸਾਰਾ ਪਿੰਡ ਇਕੱਠਾ ਹੋ ਗਿਆ ਜੀ। ਦੇਖ ਨਿਰਪਤ ਨੇ ਸਕਲ ਹਟਾਏ। ਰਾਜੇ ਨੇ ਸਾਰੇ ਦੂਰ ਕੀਤੇ, ਚਲੋ ਚਲੋ ਕਹਿੰਦੇ। ਮੈਂ ਰਾਜਾ ਕਹਿਣ ਲੱਗਾ, ਮੈਂ ਤੇ ਰਾਜਾ ਹੈਗਾ। ਹਾਂਜੀ, ਸੁਪਨੇ ਬਿਖੈ ਬਿਖੇ ਥੇ ਜੈਸੇ। ਪਰ ਰਾਜਾ ਆਪਣੇ ਮਨ ਵਿੱਚ ਸੋਚ ਰਿਹਾ ਵੀ ਜੋ ਮੈਂ ਸੁਪਨੇ ਦੇ ਵਿੱਚ ਦੇਖਿਆ ਸੀ, ਜਿਨ੍ਹਾਂ ਨੂੰ ਦੇਖਿਆ ਸੀਗਾ। ਹਾਂਜੀ, ਦੇਖਤ ਭਇਓ ਕੁਟੰਬੀ ਤੈਸੇ। ਇਹ ਤੇ ਸਾਰੇ ਉਹੋ ਹੀ ਨੇ, ਗੱਜ ਕੇ ਆਖੋ, ਵਾਹਿਗੁਰੂ। ਵੇਖ ਲਓ ਸਤਿਗੁਰਾਂ ਦੀ ਖੇਡ ਜੀ, ਜਨਮ ਕੱਢਿਆ ਜੀ, ਇਹੋ ਹੀ ਗੱਲ ਹੈ ਜਿਹੜੀ ਸਮਝ ਨਹੀਂ ਆ ਸਕਦੀ ਜੀ। ਹਾਂਜੀ, ਸੋ ਇਸਤਰੀ ਸੁੱਤ ਤਨੀਆ ਸੋਈ। ਉਹੋ ਹੀ ਘਰ ਵਾਲੀ ਹੈ ਮੇਰੀ, ਰਾਤ ਸੁਪਨੇ 'ਚ ਜਿਹੜੀ ਸੀ, ਉਹ ਹੁਣ ਵੀ ਮੈਨੂੰ ਕਹਿ ਰਹੀ ਵੀ ਤੂੰ ਮੇਰਾ ਘਰ ਵਾਲਾ ਹੈ, ਧੀਆਂ ਪੁੱਤਰ ਸਾਰੇ ਉਹੋ ਹੀ ਹਨ। ਸੁਪਨੇ ਜਨਮ ਬਣੇ ਥੇ ਜੋਈ। ਜਿਹੜੇ ਸੁਪਨੇ 'ਚ ਰਿਸ਼ਤੇਦਾਰ ਸਨ, ਹੂਬ ਹੂ ਇੱਥੇ ਉਹੋ ਹੀ ਰਿਸ਼ਤੇਦਾਰ ਨੇ। ਰਾਜਾ ਬੜਾ ਹੈਰਾਨ ਹੋ ਰਿਹਾ ਹੈ। ਹਾਂਜੀ, ਸਨੈ ਸਨੈ ਜਬ ਦੇਖਿਓ ਥਾਨ। ਤੇ ਹੌਲੀ ਹੌਲੀ ਨਾ ਰਾਜਾ ਥਾਂ ਦੀ ਵੀ ਪਛਾਣ ਕਰਦਾ ਹੈ ਜੀ, ਉਸ ਜਗ੍ਹਾ ਦੀ ਪਛਾਣ ਕਰ ਰਿਹਾ। ਨਿਸਮਹਿ ਬਸਿਓ ਸੋ ਪਰਤ ਪਛਾਣ। ਓਹੋ, ਰਾਜਾ ਸੋਚ ਕੇ ਹੈਰਾਨ ਹੋ ਗਿਆ ਵੇਖ ਕੇ, ਇਹ ਤੇ ਉਹੋ ਹੀ ਜਗ੍ਹਾ ਹੈ ਜਿੱਥੇ ਮੈਂ ਰਾਤ ਜਨਮ ਲਿਆ ਸੀਗਾ। ਗੱਜ ਕੇ ਆਖੋ, ਵਾਹਿਗੁਰੂ, ਇਹ ਤਾਂ ਉਹੀ ਜਗ੍ਹਾ ਹੈ। ਹਾਂਜੀ, ਸੁਪਨਾ ਅਰ ਤਿਨ ਪਿਖਤ ਵਿਚਾਰਤ। ਤੇ ਸੁਪਨਾ ਵੇਖਦਾ, ਸੁਪਨੇ ਦੀ ਸੁਪਨੇ ਨੂੰ ਯਾਦ ਕਰਦਾ, ਅਸਲੀਅਤ ਵੇਖਦਾ, ਬੜਾ ਹੈਰਾਨ ਹੋ ਰਿਹਾ ਜੀ। ਸੁਪਨੇ ਸੰਗਤ ਜੀ ਸੁਪਨਿਆਂ ਵਾਂਗੂ ਲੰਘ ਜਾਂਦੇ ਹੈ। ਹਾਂਜੀ, ਕਹਾਂ ਭਈ ਅਚਰਜ ਕੋ ਧਾਰਤ। ਰਾਜਾ ਬਹੁਤ ਜ਼ਿਆਦਾ ਹੈਰਾਨ ਹੋ ਰਿਹਾ ਵੀ ਇਹ ਮੇਰੇ ਨਾਲ ਕੀ ਖੇਡ ਬਣ ਗਈ ਹੈ, ਜੋ ਮੈਂ ਸੁਪਨੇ ਵਿੱਚ ਦੇਖਿਆ ਉਹ ਹੁਣ ਸੱਚੀ ਮੁੱਚੀ ਮੈਨੂੰ ਵਿਖ ਗਿਆ। ਹਾਂਜੀ,
ਜੋ ਨੇੜੇ ਹੋਏ ਨਿਰਪਤ ਹਟਾਵੇ। ਉਹ ਸਾਰੇ ਰਾਜੇ ਤੇ ਨੇੜੇ ਨੇੜੇ ਹੋਣ, ਵੀ ਤੂੰ ਸਾਡਾ, ਕੋਈ ਕਵੇ ਤੂੰ ਮੇਰਾ ਪਿਤਾ, ਕੋਈ ਕਵੇ ਤੂੰ ਮੇਰਾ ਦਾਦਾ, ਰਾਜਾ ਦੂਰ ਕਰੇ ਸਾਰਿਆਂ ਨੂੰ, ਕਹਿੰਦਾ ਮੈਂ ਕੁਝ ਨਹੀਂ ਲੱਗਦਾ ਤੁਹਾਡਾ। ਬਚ ਹੈ ਆਪ ਜਿਨ ਸ਼ੋਹਨ ਨਾ ਪਾਵੇ, ਆਪਣੇ ਆਪ ਨੂੰ ਬਚਾਉਂਦਾ ਹੈ, ਵੀ ਮੈਨੂੰ ਕੋਈ ਹੱਥ ਨਾ ਲਾਵੇ। ਪਰਿਵਾਰ ਨੇ ਆ ਕੇ ਘੇਰਾ ਪਾ ਲਿਆ ਰਾਜੇ ਨੂੰ ਜੀ। ਕਹਿ ਚੰਡਾਲਨੀ ਤੂੰ ਪਤ ਮੇਰੋ। ਉਹ ਚੰਡਾਲਨੀ ਬਜ਼ੁਰਗ ਜਿਹੜੀ, ਉਹ ਕਹਿਣ ਲੱਗੀ, ਕਹਿਣ ਲੱਗੀ ਕੀ ਗੱਲ, ਤੂੰ ਮੇਰਾ ਪਤੀ ਹੈ। ਭੋਗਤ ਭੋਗ ਰਹੇ ਬਹੁ ਤੇਰੋ, ਸਾਰੀ ਉਮਰ ਅਸੀਂ ਇਕੱਠਿਆਂ ਹੀ ਕੱਢੀ ਹੈ, ਹੁਣ ਤੂੰ ਮੈਨੂੰ ਹੱਥ ਨਹੀਂ ਲਾਉਣ ਦੇਣਿਆ। ਪੁੱਤਰ ਸੁਤਾ ਇਹ ਸਭ ਉਪਜਾਏ, ਆ ਪੁੱਤਰ ਧੀਆਂ ਸਾਰੇ ਤੇਰੇ ਹੀ ਨੇ, ਇਹ ਕਿਸੇ ਹੋਰ ਦੇ ਥੋੜੀ ਹੈ। ਅਬ ਕਿਆ ਤੋਹੇ ਹਿਰਦੈ ਮੈਂ ਆਏ, ਹੁਣ ਤੇਰੇ ਮਨ ਵਿੱਚ ਕੀ ਗੱਲ ਆ ਗਈ ਹੈ, ਤੂੰ ਸਾਡੇ ਨਾਲ ਮਰਨ ਦਾ ਧੋਖਾ ਕਿਉਂ ਕੀਤਾ। ਉਹ ਪਤਾ ਕੀ ਸੋਚਦੇ, ਵੀ ਅਸੀਂ ਤੈਨੂੰ ਕਬਰ ਚ ਨੱਪਿਆ ਸੀ, ਬਾਹਰ ਆ ਗਿਆ ਕਬਰ ਵਿੱਚੋਂ, ਗੱਜ ਕੇ ਆਖੋ ਵਾਹਿਗੁਰੂ। ਹਾਂਜੀ, ਬਸਤਰ ਸ਼ਸਤਰ ਧਰ ਕਰ ਤਨ ਆਛੇ, ਕਹਿਣ ਲੱਗੇ ਆ ਕਿੱਥੋਂ ਇੰਨੇ ਵਧੀਆ ਕੱਪੜੇ ਪਾਏ, ਕਿਉਂ ਚੰਡਾਲ ਸੀ ਨਾ ਉਸ ਜਨਮ 'ਚ, ਅਤੇ ਉਹ ਤਾਂ ਚੰਡਾਲ ਹੈ, ਅਤੇ ਚੰਡਾਲ ਨੇ ਥੋੜ੍ਹੀ ਰਾਜਿਆਂ ਵਾਲੇ ਕੱਪੜੇ ਪਾਉਣੇ ਹੈ। ਕਹਿਣ ਲੱਗੀ ਇੰਨੇ ਵਧੀਆ ਕੱਪੜੇ ਕਿੱਥੋਂ ਪਾਏ ਹੈ, ਸ਼ਸਤਰ ਕਿੱਥੋਂ ਲਏ ਆਏ। ਹਾਂ, ਹਮ ਸੋ ਮਿਲਣ ਬਿਦਾਰਿਓ ਪਾਛੇ, ਇਹ ਸਾਨੂੰ ਮਿਲਣ ਤੋਂ ਪਿੱਛੋਂ ਹੀ ਲਏ ਲੱਗਦੇ ਹੈ। ਹਾਂਜੀ, ਮਰਬੇ ਕੋ ਛਲ ਕਰ ਤਜ ਕਿਹਾ, ਤੁਸੀਂ ਸਾਡੇ ਨਾਲ ਮਰਨ ਦਾ ਧੋਖਾ ਕਿਉਂ ਕੀਤਾ। ਕਈ ਵਾਰੀ ਬੰਦਾ ਐਕਟਿੰਗ ਵੀ ਕਰਦਾ। ਹਾਂਜੀ, ਕਹਿੰਦੇ ਜਾਏ ਪਦਾਰਥ ਲਿਆ, ਕਿਸੇ ਨੇ ਕੁਝ ਦੇ ਦਿੱਤਾ ਤੁਹਾਨੂੰ, ਤੁਸੀਂ ਇੱਕਦਮ ਹੀ ਸਾਰਾ ਕੁਝ ਬਦਲ ਲਿਆ। ਹਾਂਜੀ, ਕਿਉਂ ਨਾ ਲੇਤ ਸੁੱਤ ਕੋ ਨਿਜ ਗੋਦ, ਆਪਣੇ ਪੁੱਤਰ ਨੂੰ ਗੋਦ ਵਿੱਚ ਲੈ। ਵਾਹਿਗੁਰੂ ਆਪਣੇ ਪੋਤਰਿਆਂ ਨੂੰ ਵੇਖ, ਸਾਰਾ ਬਾਲ ਪਰਿਵਾਰ ਇਕੱਠਾ ਹੋਇਆ ਪਿਆ, ਰਾਜਾ ਹੈਰਾਨ ਹੋਵੇ ਜੀ। ਜੋ ਸੁਪਨੇ ਵਿੱਚ ਵੇਖਿਆ, ਸਵੇਰੇ ਉੱਠ ਕੇ ਪ੍ਰਤੱਖ ਉਹਦੇ ਨਾਲ ਵਰਤ ਰਿਹਾ ਹੈ ਜੀ। ਕਿਉਂ ਨਾ ਲੇਤ ਅਬ ਸਦਨ ਬਿਨੋਦ, ਕਿਉਂ ਨਾ ਮਿਲਤ ਸਗਰੇ ਪਰਿਵਾਰ, ਕਿਉਂ ਨਹੀਂ ਤੂੰ ਆਪਣੇ ਘਰ ਪਰਿਵਾਰ ਨੂੰ ਮਿਲ ਰਿਹਾ ਖੁਸ਼ੀ ਦੇ ਨਾਲ, ਬਿਨੋਦ ਖੁਸ਼ੀ ਦੇ ਨਾਲ। ਹਾਂਜੀ, ਜਿਨ ਸੋ ਕਰਤ ਤੂੰ ਸਦਾ ਪਿਆਰ, ਕੱਲ ਤੱਕ ਤੇ ਤੂੰ ਬੜਾ ਪਿਆਰ ਕਰਦਾ ਸੈਂ ਸਾਰਿਆਂ ਨੂੰ, ਆਪਣੇ ਪਰਿਵਾਰ ਨੂੰ, ਹੁਣ ਕੀ ਗੱਲ ਹੋ ਗਈ ਹੈ, ਸਾਨੂੰ ਨੇੜੇ ਵੀ ਨਹੀਂ ਆਉਣ ਦਿੰਦਾ। ਸੁਣ ਸੁਣ ਸਭ ਚੰਡਾਲ ਚੱਲ ਆਏ, ਸੁਣ ਸੁਣ ਕੇ ਲਾਗੇ ਲਾਗੇ ਜਿਹੜੇ ਚੰਡਾਲਾਂ ਦੇ ਪਰਿਵਾਰ ਸਨ ਨਾ, ਉਹ ਵੀ ਆ ਗਏ ਜੀ ਉੱਥੇ ਜੀ। ਘੇਰਾ ਵੱਡਾ ਹੋ ਗਿਆ ਰਾਜੇ ਦੇ ਲਾਗੇ ਲਾਗੇ। ਨਿਰਿਪ ਕੋ ਘੇਰ ਖਰੇ ਸਮੁਦਾਏ, ਕਿੰਨਾ ਵੱਡਾ ਲੋਕਾਂ ਦਾ ਝੁੰਡ ਉਹਨਾਂ ਰਾਜੇ ਨੂੰ ਘੇਰ ਲਿਆ ਜੀ। ਹਾਂਜੀ, ਜੇ ਜਾਮਨ ਕੋ ਸੁਪਨ ਵਿਚਾਰੈ, ਹੁਣ ਰਾਜਾ ਕੀ ਕਰੇ, ਜੇ ਤੇ ਰਾਤ ਦੇ ਸੁਪਨੇ ਦੀ ਵਿਚਾਰ ਕਰੇ। ਹਾਂਜੀ, ਤਾਉ ਜਾਣਤ ਆਪਣੋ ਪਰਿਵਾਰ ਹੈ, ਫਿਰ ਤੇ ਉਹਨੂੰ ਇੰਜ ਲੱਗਦਾ ਜਿਵੇਂ ਮੇਰਾ ਹੀ ਪਰਿਵਾਰ ਹੈ ਸਾਰਾ। ਜਦ ਕੇ ਆਖੋ ਵਾਹਿਗੁਰੂ, ਇਹ ਮੇਰੀ ਪਤਨੀ ਹੈ, ਮੇਰੇ ਪੁੱਤਰ ਹੈ, ਮੇਰੇ ਪੋਤਰੇ, ਕਿਉਂ ਰਾਤੀ ਖਡਾਇਆ ਸਾਰਿਆਂ ਨੂੰ, ਫਿਰ ਤੇ ਉਹਨੂੰ ਇੰਜ ਹੀ ਲੱਗਦਾ ਹੈ। ਜਬ ਜਾਗ੍ਰਤ ਆਪਣੀ ਪਹਿਚਾਨੈ, ਤੇ ਜਦੋਂ ਜਾਗ੍ਰਤ ਅਵਸਥਾ ਵੇਖੇ ਆਪਣੀ। ਹਾਂਜੀ, ਕਰਤ ਹਟਾਵਨ ਬਾਕ ਬਖਾਨੈ, ਫਿਰ ਉਹਨੂੰ ਇੰਜ ਲੱਗੇ ਵੀ ਮੈਂ ਤੇ ਮੰਡੀ ਦਾ ਰਾਜਾ ਹੈ, ਮੈਂ ਤੇ ਚੰਡਾਲ ਨਹੀਂ ਹਾਂ, ਮੈਂ ਮੰਡੀ ਦਾ ਰਾਜਾ। ਫਿਰ ਉਹ ਸਾਰਿਆਂ ਨੂੰ ਦੂਰ ਕਰੇ ਵੀ ਦੂਰ ਹੋ ਜਾਓ, ਮੈਂ ਸੰਬੰਧੀ ਨਹੀਂ ਤੁਮਾਰੋ। ਕਹਿਣ ਲੱਗਾ, ਕਹਿੰਦਾ ਮੈਂ ਨਹੀਂ ਤੁਹਾਡਾ ਕੁਝ ਲੱਗਦਾ। ਅਮਕ ਗਿਰਨ ਕੋ ਈਸ਼ ਉਦਾਰੋ, ਕਹਿਣ ਲੱਗਾ ਮੈਂ ਤੇ ਮੰਡੀ ਦਾ ਰਾਜਾ ਹੈ, ਮਾਲਕ ਆ, ਮੈਂ ਚੰਡਾਲ ਥੋੜੀ ਆ। ਹਾਂਜੀ, ਠੰਡੇ ਰਹੋ ਦੂਰ ਹਟ ਕਰਕੇ, ਦੂਰ ਹੋ ਕੇ ਖਲੋਵੋ। ਕਹਿਣ ਲੱਗਾ ਮੇਰੇ ਲਾਗੇ ਲਾਗੇ ਨਾ, ਫਿਰ ਰਾਜਿਆਂ ਵਾਂਗੂ ਦਬਕਾ ਮਾਰਿਆ ਜੀ ਉਹਨੇ। ਸ਼ੁਭ ਹੋ ਨਾ ਤੁਮ ਕੋ ਨੀਚ ਵਿਚਰਕੈ, ਸ਼ੁਭ ਹੋ ਨਾ ਤੁਮ ਕੋ ਨੀਚ ਵਿਚਰਕੈ, ਰਾਜਾ ਹੈ ਨਾ ਚੰਡਾਲਾਂ ਨੂੰ ਨੀਵੀਂ ਜਾਤ ਮੰਨਦਾ।
कह लगा तुसी नीच हो, मैं तुहानू नीच मनदा, मेरे तो दूर हो के खलोवो। इहनू ये नहीं पता ये मेरा अगला जन्म है जिन्हों ये नीच कह रहे है। अपने को तुम क्यों ना पछानो, हाँ जी, अपन संबंधी मोहे बखानो। कह लगा जाओ अपने की पछाण करो, मैनू एवं ही अपना संबंधी आखी जाते हो। हाँ जी, एम झगरत बीत गयो चिरकाल। ओ कहन तू चंडाल है, राजा कवे मैं राजा है। वो कहना तेरा पुत्र है, वो कहना मैं की करा, करद्या करद्या लड़द्या समझाद्या करद्या कतरद्या बड़ा समा लग गया जी। इतने मह सतगुरु विसाल, इतने मह सतगुर विसाल, इन्ने चिर नू गरीब नवाज पंचम गुरदेव आप रब सच्चे पातशाह धन गुरु अर्जन देव साहब जी महाराज चमू संघ आए तिस बेरा, महाराज फौजा दे समेत उथे ही पहुंच गए जी। कद के आखो धन गुरु अर्जन देव साहब जी महाराज, धन श्री गुरु अर्जन देव साहिब जी महाराज, सच्चे पातशाह उथे पहुंच गए जी। गान चंडालन नृप जह घेरा, महाराज की वेखते है चंडाला ने उन्हां दे रिश्तेदार ने राजे नूं घेरिया होया। हाँ जी, सगरे कह कह दूर हटाए, सारे कह कह के दूर हटाए, महाराज ने फौजां ला दित्तियां, उन्हां सारियां नूं परां कीता, महाराज घोड़े ते बैठे है सच्चे पातशाह। हाँ, बूझियो तिन सौ तहां बिठाए, फिर महाराज आप रुख दे हेठां बैठ गए जी। स्थान बनिया गुरु का बाग जी, अजनाले नूं जांदे आ ना, गुरु का बाग स्थान है पंजवें पातशाह दा, ये उत्थों दी घटना है। इधर जाओ चंडेर वल नूं, रस्ते विच महाराज दा बड़ा वड्डा दरबार है, बड़ा वड्डा सरोवर है, इत्थों थोड़ी दूर है अमृतसर दे विच ही है कि सावना दा। महाराज उत्थे बैठ गए सच्चे पातशाह गरीब नवाज। महाराज कहिंदे हुण सानूं सारी गल दसो, पता तो सारी गल दा हैगा। हाँ, श्री अर्जन अर मानव सारे बैठ गए सुन बोहित तारे, सारे बैठ गए जी गुरु साहब जी का बचन सुन के, अगली गल सुन वास्ते तैयार ने सारे। हाँ जी, हमरो बंधु बैठे हो एहे, ओ चंडाला दे परिवार चो कुछ बंदे खड़े हुए, कहिंदे महाराज आ बंदा जिहड़ा बैठा है ना, महाराज साडा रिश्तेदार है। हाँ जी, सकल कुटुंब इसी को लेहे, आ वेखो परिवार सारा एदा बैठा है सच्चे पातशाह। हाँ जी, वस्त्र शस्त्र अर भूखन घोरा, पर पता नहीं ये कपड़े कित्थों पा के आ गया, कित्थों इन्हें शस्त्र ला ले है, कित्थों एदा वधिया घोड़ा लै आया है। कर शल मरबे लियाइस औरा, सच्चे पातशाह इन्ने मरण का धोखा किया, हुण बस्तर शस्त्र घोड़ा लै आया। हाँ जी, सर्व शरीर अह एह सोई, ये ओही है सच्चे पातशाह, साडा रिश्तेदार है, परिवार है इहदा महाराज इत्थे। बस्त हुतो हमरे महजोई, हाँ जी, नीके सब ने कीन चिनारी, साडे विच ही रहिंदा सी महाराज, सारिया ने इनू चंगी तरह पछाण लिया महाराज। हाँ जी, लखियो जो बरतै संग हमारी, महाराज साडे नाल रहिंदा रहा, साडे नाल वड्डा होया, इहदा परिवार है। हाँ जी, अब हम इसको जान ना देई, ते महाराज हुण असी इनू जान नहीं देना। गज के आखो, तुसी सोचो भी वह कौन सी, एक रात में इन्ना वड्डा जन्म कढ़ता महाराज ने। संगत जी ये गल्लां छोटियां नहीं हैगियां, इत्थे एक जन्म में किन्ना दुख हुंदा किन्ना सुख हुंदा, एक रात में ही महाराज ने भला करता जी। वह कहिंदे असी इहनू जान नहीं देना, जाए जे निज कुटुंब संग लेई, जे जाना है ना इनू आखो अपना परिवार नाल ही लैके जावे, सारा परिवार नाल लैके जावे।
ਸਕਲ ਬੈਸ ਜਿਨ ਸੰਗ ਬਿਤਾਈ, ਜਿਨ੍ਹਾਂ ਦੇ ਨਾਲ ਸਾਰੀ ਉਮਰ ਕੱਢੀ ਹੈ, ਬਤੀਤ ਕੀਤੀ ਹੈ, ਇਹ ਹੁਣ ਛੱਡ ਕੇ ਕਿੱਥੇ ਚੱਲਾ ਸਾਰਿਆਂ ਨੂੰ। ਅਬ ਇਹ ਕਿਤ ਜੈ ਹੈ ਦੁੱਖ ਪਾਈ, ਇਹਨਾਂ ਨੂੰ ਦੁਖੀ ਕਰਕੇ ਮਹਾਰਾਜ ਇਹ ਹੁਣ ਕਿੱਧਰ ਚੱਲਾ ਹੈ। ਸ਼੍ਰੀ ਅਰਜਨ ਸਰਭਗ ਸੁਜਾਨਾ, ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਸਮਰੱਥ ਨੇ, ਬਹੁਤ ਸਿਆਣੇ ਨੇ। ਹਾਂਜੀ, ਤਿੰਨ ਬਰਜਨ ਕੋ ਬਾਕ ਬਖਾਨਾ, ਮਹਾਰਾਜ ਨੇ ਉਹਨਾਂ ਨੂੰ ਰੋਕਿਆ। ਮਹਾਰਾਜ ਕਹਿਣ ਲੱਗੇ ਰੁਕੋ, ਹੁਣੇ ਹੀ ਫੈਸਲਾ ਕਰ ਦਿੰਦੇ ਹਾਂ ਸਾਰੀ ਗੱਲ ਦਾ। ਜੋ ਮਰ ਗਇਓ ਸੋ ਬੰਧ ਤਿਹਾਰੋ, ਜਿਹੜਾ ਮਰ ਗਿਆ ਸੀ ਉਹ ਤੁਹਾਡਾ ਰਿਸ਼ਤੇਦਾਰ ਸੀ। ਮਹਾਰਾਜ ਕਹਿਣ ਲੱਗੇ, ਪਰਿਵਾਰ ਨੂੰ ਵੇਖ ਕੇ ਸਤਿਗੁਰੂ ਕਹਿਣ ਲੱਗੇ, ਤੁਹਾਡਾ ਜੀ ਸੀਗਾ ਪਰਿਵਾਰ ਦਾ। ਹਾਂਜੀ, ਜਹਿ ਗਾਡਿਓ ਸੋ ਕਬਰ ਨਿਹਾਰੋ, ਜਿੱਥੇ ਨੱਪਿਆ ਸੀ ਕਬਰ ਵੇਖ ਲਓ ਜਾ ਕੇ ਕਹਿਣ ਲੱਗੇ। ਹਾਂਜੀ, ਤਿਸ ਮਹਿ ਮੁਰਦਾ ਹੋਏ ਜੇ ਆਨੋ, ਜੇ ਉਹਦੇ ਵਿੱਚ ਮੁਰਦਾ ਹੋਏਗਾ, ਪਿਆ ਹੋਏਗਾ, ਉਹ ਤੁਹਾਡਾ ਜੀ ਹੋਏਗਾ, ਤੇ ਜੇ ਮੁਰਦਾ ਨਾ ਹੋਇਆ ਫਿਰ ਇਹਨੂੰ ਲੈ ਜਿਓ ਕਹਿਣ ਲੱਗੇ। ਹੁਣ ਉਹ ਤੇ ਹੋਣਾ ਹੀ ਸੀ ਨਾ, ਮੁਰਦਾ ਤੇ ਹੋਣਾ ਹੀ ਸੀ ਉੱਥੇ। ਹਾਂਜੀ, ਤੋ ਤੁਮਰੋ ਇਹ ਨਹੀਂ ਪਛਾਨੋ, ਜੇ ਉਹਦੇ ਵਿੱਚ ਮੁਰਦਾ ਪਿਆ ਹੋਇਆ, ਮਹਾਰਾਜ ਕਹਿੰਦੇ ਫਿਰ ਇਹ ਤੁਹਾਡਾ ਰਿਸ਼ਤੇਦਾਰ ਨਹੀਂ ਹੈਗਾ, ਤੁਹਾਡੇ ਘਰ ਦਾ ਜੀ ਨਹੀਂ ਹੈਗਾ। ਜੇ ਨਹਿ ਤਹਾਂ ਨਿਹਾਰੋ ਸੋਏ, ਤੇ ਜੇ ਉੱਥੇ ਹੈ ਨਹੀਂ, ਹਾਂਜੀ, ਤੋ ਕਹਿਬੋ ਤੁਮਰੇ ਸੱਚ ਹੋਏ, ਫਿਰ ਅਸੀਂ ਤੁਹਾਡੀ ਗੱਲ ਸੱਚੀ ਮੰਨਾਂਗੇ। ਫਿਰ ਰੱਖ ਲਿਓ ਇਹਨੂੰ ਕਹਿਣ ਲੱਗੇ, ਫਿਰ ਰੱਖ ਲਿਓ, ਵੇਖ ਲਓ ਇਹ ਖੇਡ ਮਹਾਰਾਜ ਦੀ ਹੋ ਸਕਦੀ ਹੈ। ਹਾਂਜੀ, ਸੁਣ ਕੇ ਬਾਕ ਸਭਨ ਹੀ ਮਾਨੇ, ਸਾਰੇ ਕਹਿਣ ਲੱਗੇ ਗੱਲ ਤੇ ਠੀਕ ਹੈ ਮਹਾਰਾਜ ਦੀ, ਕਬਰ ਵੇਖੀ ਗਏ ਰਾਤੋ ਰਾਤ, ਕਿੱਥੇ ਜਾਣਾ ਮੁਰਦੇ ਨੇ, ਕਬਰ ਵੇਖ ਲੈਨੇ ਆ। ਹਾਂਜੀ, ਇਹ ਤੁਮ ਆਛੀ ਰੀਤ ਬਖਾਨੇ, ਸੱਚੇ ਪਾਤਸ਼ਾਹ ਇਹ ਤਾਂ ਤੁਸਾਂ ਠੀਕ ਕਿਹਾ ਮਹਾਰਾਜ। ਗਨ ਚੰਡਾਲ ਖੋਦ ਤਿਸ ਬੇਰਾ, ਫਿਰ ਕੀ ਸੀ ਉਹਨਾਂ ਚੰਡਾਲਾਂ ਨੇ ਕਬਰ ਨੂੰ ਖੋਦਿਆ। ਦਫਨਿਓ ਮੁਰਦਾ ਤਹਾਂ ਸੋ ਹੋਏਰਾ, ਤੇ ਕੀ ਵੇਖਦੇ ਆ, ਜਿਹੜਾ ਮੁਰਦਾ ਦਫਨ ਕੀਤਾ ਸੀ, ਨੱਪਿਆ ਸੀ, ਗੱਡਿਆ ਸੀ, ਉਹ ਉੱਥੇ ਹੀ ਪਿਆ ਸੀਗਾ ਜੀ। ਗੱਜ ਕੇ ਆਖੋ ਵਾਹਿਗੁਰੂ। ਹਾਂਜੀ, ਤਬ ਚੰਡਾਲ ਸਕਲ ਬਿਸਮਾਏ, ਚੰਡਾਲ ਸਾਰੇ ਹੈਰਾਨ ਹੋ ਗਏ ਵੀ ਚਿਹਰਾ ਪੂਰਾ ਮਿਲਦਾ, ਸਰੀਰ ਵੀ ਉਹੋ ਹੀ ਹੈ, ਉਹ ਲੰਮੇ ਪਿਆ ਮੁਰਦਾ ਉੱਥੇ ਜੀ। ਬਾਹਰ ਕਹਿਣ ਕੁਛ ਨਿਕਟ ਨਾ ਆਏ, ਫਿਰ ਉਹ ਕੁਝ ਕਹਿਣ ਹੀ ਨਹੀਂ ਆਏ ਉੱਥੇ ਜੀ, ਝੂਠੇ ਪੈ ਗਏ। ਅਸਲ ਚ ਸੱਚੇ ਨੇ ਉਹ ਵੀ, ਪਰ ਉਹ ਕੁਝ ਕਹਿਣ ਨਹੀਂ ਆਏ ਜੀ ਫਿਰ। ਹਾਂਜੀ, ਭੂਪਤ ਕੋ ਚੜਾਏ ਕਰ ਚਾਲੇ, ਮਹਾਰਾਜ ਰਾਜੇ ਨੂੰ ਕਹਿਣ ਲੱਗੇ, ਰਾਜਨ ਉੱਤੇ ਆਏ ਨੀ ਤੇ ਚੱਲ ਘੋੜੇ ਤੇ ਚੜ, ਕਹਿਣ ਲੱਗੇ ਚੱਲੀਏ ਹੁਣ ਫਿਰ। ਆਪਣ ਪੁਰੀ ਕੋ ਪੰਥ ਸੰਭਾਲੇ, ਸੱਚੇ ਪਾਤਸ਼ਾਹ ਮੁੜ ਅੰਮ੍ਰਿਤਸਰ ਨੂੰ ਤੁਰ ਪਏ ਫੌਜਾਂ ਨਾਲ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਗਰੀਬ ਨਿਵਾਜ। ਹਾਂਜੀ, ਸੰਧਿਆ ਲਾਉ ਚੱਲ ਕਰਤ ਹੈ ਆਏ, ਸ਼ਾਮ ਤੱਕ ਮਹਾਰਾਜ ਅੰਮ੍ਰਿਤਸਰ ਦੇ ਵਿੱਚ ਆ ਗਏ ਜੀ। ਮਹਿਪਾਲਕ ਸੋਚਤ ਬਿਸਮਾਏ, ਮਹਿਪਾਲਕ ਸੋਚਤ ਬਿਸਮਾਏ, ਤੇ ਰਾਜਾ ਸੋਚ ਸੋਚ ਹੈਰਾਨ ਹੋ ਰਿਹਾ ਸੀ। ਕੁਝ ਗੱਲਾਂ ਦੱਸੀਆਂ ਨਹੀਂ ਨਾ ਜਾਂਦੀਆਂ, ਸਾਨੂੰ ਕੋਈ ਸੁਪਨਾ ਆ ਜੇ ਬੜੇ ਖਾਸ ਬੰਦੇ ਨੂੰ ਦੱਸਦੇ ਹਾਂ, ਹਰ ਇੱਕ ਨੂੰ ਬੰਦਾ ਸੁਪਨਾ ਨਹੀਂ ਦੱਸਦਾ, ਖਾਸ ਬੰਦੇ ਨੂੰ ਦੱਸਿਆ ਜਾਂਦਾ। ਉਹ ਬੜਾ ਹੈਰਾਨ ਹੋਇਆ, ਗੱਲ ਨਾ ਕਰੇ ਕਿਸੇ ਨਾਲ ਵੀ, ਉਹ ਤਾਂ ਸੱਚੀ ਮੁੱਚੀ ਮੇਰਾ ਹੀ ਪਰਿਵਾਰ ਸੀ। ਕਹਿ ਨਾ ਸਕੈ ਅਚਰਜ ਹੀ ਗਾਥਾ, ਇਹ ਹੈਰਾਨ ਕਰਨ ਵਾਲੀ ਗਾਥਾ, ਕਿਸੇ ਨਾਲ ਗੱਲ ਨਾ ਕਰ ਸਕਿਆ ਜੀ। ਉਹ ਵੀ ਕਮਾਲ ਦੀ ਗੱਲ ਹੈ, ਮੇਰਾ ਹੀ ਜਨਮ ਹੈ, ਸਭ ਕੁਝ ਮੇਰਾ, ਪਰ ਮੈਂ ਉਹ ਨਹੀਂ ਹੈਗਾ। ਕਿਆ ਇਹ ਭਇਓ ਆਜ ਮਮ ਸਾਥਾ, ਇਹ ਮੇਰੇ ਨਾਲ ਅੱਜ ਕੀ ਹੋਇਆ। ਸਾਧ ਸੰਗਤ ਜੇ ਨਾ ਮਹਾਰਾਜ ਦੀ ਹਾਜ਼ਰੀ ਚਾਹੁੰਦਾ ਤਾਂ ਇਹ ਸੱਚੀ ਮੁੱਚੀ ਵਰਤਾਰਾ ਵਰਤਣਾ ਸੀ ਉਹਦੇ ਨਾਲ।
ਚਿਤਵਤ ਕੇ ਚਿਤ ਮਹਿ ਇਮ ਆਈ ਤੇ ਸਾਧ ਸੰਗਤ ਜੀ ਫਿਰ ਪੜਨਾ ਚਿਤਵਤ ਕੇ ਚਿਤ ਮਹਿ ਇਮ ਆਈ ਤੇ ਚਿਤਵਤ ਕੇ ਚਿਤ ਮਹਿ ਇਮ ਆਈ ਸਾਧ ਸੰਗਤ ਜੀ ਮਨ ਵਿੱਚ ਸੋਚਦਿਆਂ ਸੋਚਦਿਆਂ ਇਹ ਸੋਚ ਰਿਹਾ ਸਕਲ ਬਤਾਵ ਹੈ ਗੁਰ ਗੋਸਾਈ ਸਕਲ ਬਤਾਵ ਹੈ ਗੁਰ ਗੋਸਾਈ ਮੈਂ ਸਾਰੀ ਗੱਲ ਮਹਾਰਾਜ ਨੂੰ ਦੱਸਾਂ ਉਹ ਮੈਨੂੰ ਫੈਸਲਾ ਕਰਕੇ ਦੱਸਣਗੇ ਮਮ ਮਤ ਮੈਂ ਇਹ ਕਛੂ ਨਾ ਆਵੇ ਮੈਨੂੰ ਤੇ ਕੁਝ ਸਮਝ ਨਹੀਂ ਆ ਰਹੀ ਇਹ ਕੀ ਖੇਡ ਬਣੀ ਹੈ ਮੇਰੀ ਤੇ ਬੁੱਧੀ ਵਿੱਚ ਨਹੀਂ ਗੱਲ ਆ ਰਹੀ ਸੁਪਨ ਬਾਤ ਜਾਗਰਤ ਦ੍ਰਿਸ਼ਟਾਵੈ ਸੁਪਨੇ ਦੀ ਗੱਲ ਜਾਗਦਿਆਂ ਕਿਵੇਂ ਵਿਖ ਰਹੀ ਹੈ ਮੈਨੂੰ ਕੁਝ ਸਮਝ ਨਹੀਂ ਆ ਰਹੀ ਇਹ ਕੀ ਹੈ ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਦਿਆਲਤਾ ਹੈ ਨਿਜ ਥਲ ਖਾਣ ਪਾਨ ਕੋ ਕਰਕੇ ਆਪਣਾ ਜਗ੍ਹਾ ਜਿਹੜੀ ਉਹਨੂੰ ਦਿੱਤੀ ਸੀ ਰਹਿਣ ਵਾਸਤੇ ਉੱਥੇ ਉਹਨੇ ਛਕਿਆ ਛਕਾਇਆ ਸੁਪਤੇ ਸਭ ਸ਼ਰਮ ਕੋ ਪਰ ਹਰਕੇ ਆਰਾਮ ਕੀਤਾ ਰਾਤ ਨੂੰ ਉਹਨੇ ਭਾਈ ਪ੍ਰਾਤ ਕਰ ਤਨ ਇਸ਼ਨਾਨ ਦਿਨ ਚੜਿਆ ਅਗਲਾ ਇਸ਼ਨਾਨ ਕੀਤਾ ਸੋਚਤ ਚਿਤ ਮੈਂ ਨਿਰਪਤ ਮਹਾਨ ਪਰ ਇਸ਼ਨਾਨ ਕਰਦਾ ਵੀ ਸੋਚੀ ਜਾਂਦਾ ਗੱਜ ਕੇ ਆਖੋ ਵਾਹਿਗੁਰੂ ਜਦੋਂ ਕੋਈ ਗੱਲ ਮਨ ਨੂੰ ਲੱਗ ਜਾਏ ਫਿਰ ਬੰਦਾ ਉਹ ਹੀ ਸੋਚੀ ਜਾਂਦਾ ਉਹ ਹੀ ਸੋਚੀ ਜਾਂਦਾ ਇਹ ਮੇਰੇ ਨਾਲ ਕੀ ਬਣ ਗਿਆ ਕੀ ਖੇਡ ਬਣੀ ਹੈ ਇਸ਼ਨਾਨ ਕਰਦਾ ਵੀ ਸੋਚੀ ਜਾਂਦਾ ਹੈ ਬੁੱਝਣ ਕਰ ਹੋ ਗੁਰ ਕੇ ਸਾਥ ਕਰਨ ਇਸ਼ਨਾਨ ਦਿਆ ਮਨ ਚ ਸੋਚਦਾ ਛੇਤੀ ਜਾਵਾਂ ਮੌਕਾ ਮਿਲ ਜੇ ਮੈਂ ਸਤਿਗੁਰੂ ਜੀ ਨੂੰ ਪੁੱਛਾਂਗਾ ਇਸ ਬਿਦ ਦੀਨ ਹੋਤ ਨਰ ਨਾਥ ਇਸ ਤਰੀਕੇ ਨਾਲ ਰਾਜਾ ਬੜਾ ਅਧੀਨ ਜਿਹਾ ਹੋ ਗਿਆ ਚਿਹਰਾ ਹੋਰ ਤਰ੍ਹਾਂ ਦਾ ਹੋ ਗਿਆ ਜਦੋਂ ਅੰਦਰ ਮਨ ਚ ਗੱਲ ਚੱਲ ਰਹੀ ਹੋਵੇ ਨਾ ਚਿਹਰੇ ਤੋਂ ਪਤਾ ਲੱਗ ਜਾਂਦਾ ਕੁਝ ਸੋਚਣ ਦਿਆ ਉਦਾਸ ਹੈ ਚਿਹਰਾ ਢਿੱਲਾ ਜਿਹਾ ਹੋ ਗਿਆ ਰਾਜੇ ਦਾ ਹਾਂਜੀ ਵਸਤਰ ਸ਼ਸਤਰ ਤਨ ਪਹਿਰੇ ਸਾਰੇ ਪਾਲੇ ਰਾਜਿਆਂ ਵਾਲੇ ਕੱਪੜੇ ਸੋਨੇ ਦੇ ਮੁੱਠੇ ਵਾਲੀ ਕਿਰਪਾਨ ਵੀ ਪਾਲੀ ਰਾਜਿਆਂ ਵਾਲੀ ਹਾਂਜੀ ਸਚਿਵ ਸੁਭਟ ਆਪਣੇ ਸੰਗ ਧਾਰੇ ਆਪਣੇ ਨਾਲ ਮੰਤਰੀ ਵਾਲੇ ਫੌਜਾਂ ਲੈ ਲਈਆਂ ਸਨੇ ਸਨੇ ਪਾਇਨ ਸੋ ਗਯੋ ਆਪ ਚੱਲ ਕੇ ਮਹਾਰਾਜ ਦੇ ਕੋਲ ਗਿਆ ਹੌਲੀ ਹੌਲੀ ਚੱਲਦਾ ਚੱਲਦਾ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਦੇ ਕੋਲ ਗਿਆ ਜਾਏ ਦਰਸ ਸ੍ਰੀ ਗੁਰ ਕੋ ਕਯੋ ਤੇ ਅੱਗੇ ਜਾਂਦਿਆਂ ਨੂੰ ਦੀਨ ਦੁਨੀਆਂ ਦੇ ਮਾਲਕ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਤਖ਼ਤ 'ਤੇ ਬੈਠੇ ਹਨ ਜੀ ਇਹਨੇ ਦਰਸ਼ਨ ਕੀਤੇ ਆਪ ਜੀ ਵੀ ਦਰਸ਼ਨ ਕਰੋ ਹੱਥ ਜੋੜ ਕੇ ਸਿਰ ਚੁਕਾ ਕੇ ਕਹੋ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਹਾਂਜੀ ਪਦ ਅਰਬਿੰਦ ਬੰਦਨਾ ਧਾਰੀ ਰਾਜੇ ਨੇ ਮੱਥਾ ਟੇਕਿਆ ਮਹਾਰਾਜ ਦੇ ਚਰਨਾਂ 'ਚ ਆਪਾਂ ਵੀ ਟੇਕ ਲਈਏ ਹਾਂਜੀ ਨਮਰ ਬੈਠਿਓ ਨਮਰ ਹੋਏ ਅਗਾਰੀ ਤੇ ਬੜੀ ਨਿਮਰਤਾ ਦੇ ਨਾਲ ਸਤਿਗੁਰੂ ਜੀ ਦੇ ਸਾਹਮਣੇ ਬੈਠ ਗਿਆ ਹਾਂਜੀ ਸਾਦਰ ਸ਼੍ਰੀ ਅਰਜਨ ਕਹਿ ਕਰਕੇ ਗਰੀਬ ਨਵਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਉਹਨੂੰ ਪੁੱਛਣ ਲੱਗੇ ਆ ਬੜੇ ਸਾਦਰ ਸਤਿਕਾਰ ਨਾਲ ਹਾਂਜੀ ਬੂਝਿਓ ਹੇ ਨਰਿਪ ਚਿੰਤਾ ਧਰਕੇ ਚਿਹਰਾ ਦੱਸਦਾ ਆਮ ਬੰਦਾ ਚਿਹਰੇ ਤੋਂ ਅੰਦਾਜ਼ਾ ਲਾ ਲੈਂਦਾ ਸਤਿਗੁਰੂ ਜੀ ਤੇ ਘਟਾਂ ਘਟਾਂ ਦੀਆਂ ਜਾਣਨ ਵਾਲੇ ਹਨ ਮਹਾਰਾਜ ਕਹਿੰਦੇ ਕੀ ਗੱਲ ਰਾਜਨ ਚਿੰਤਾ ਬੜੀ ਹੋਈ ਪਈ ਹੈ ਕੀ ਗੱਲ ਹੈ ਕਿਉਂ ਮਨ ਭੰਗ ਹੋਏ ਕਰ ਰਹੇ ਹੋ ਬੜਾ ਮਨ ਤੇਰਾ ਉਦਾਸ ਹੈ ਕਹਿਣ ਲੱਗੇ ਰਾਜਨ ਕੀ ਗੱਲ ਹੈ ਕੋ ਕਾਰਨ ਐਸੋ ਕਿਤ ਲਹੇ ਹੋ ਕੀ ਕਾਰਨ ਵਰਤ ਗਿਆ ਤੁਸੀਂ ਬੜੇ ਉਦਾਸ ਹੋ ਕਹਿਣ ਲੱਗੇ ਸੁਨ ਨਰਿਪ ਸ਼ਰਧਾ ਕਰ ਅਧਕਾਈ ਰਾਜੇ ਨੂੰ ਪਤਾ ਲੱਗ ਗਿਆ ਤੇ ਪਹਿਲਾਂ ਹੀ ਜਾਣਦੇ ਹੈ ਉਹਦੇ ਮਨ ਵਿੱਚ ਸ਼ਰਧਾ ਆ ਗਈ ਬੂਝਿਓ ਗੁਰੂ ਜੋ ਮੋਹ ਮਨ ਭਾਈ ਤੇ ਬੂਝਿਓ ਗੁਰੂ ਜੋ ਮੋਹ ਮਨ ਭਾਈ ਰਾਜਾ ਸੋਚਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਤੇ ਉਹ ਪੁੱਛ ਰਹੇ ਹੈ ਜੋ ਮੈਂ ਗੱਲ ਕਰਨੀ ਚਾਹੁੰਦਾ
ਇਹ ਆਮ ਹੀ ਗੱਲ ਵਰਤਦੀ। ਕਈ ਵਾਰੀ ਕਥਾ ਹੁੰਦਿਆਂ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਜੋ ਬੰਦਾ ਘਰੋਂ ਸੋਚ ਕੇ ਆਇਆ ਹੁੰਦਾ, ਹੁਕਮਨਾਮੇ ਵਿੱਚ ਉਹੋ ਜਿਹੀਆਂ ਗੱਲਾਂ ਆ ਜਾਂਦੀਆਂ ਨੇ। ਕਈ ਵਾਰੀ ਅੱਗੇ ਕੀਰਤਨ ਹੀ ਉਹੋ ਜਿਹਾ ਹੋ ਰਿਹਾ ਹੁੰਦਾ, ਰਾਜਾ ਕਹਿਣ ਲੱਗਾ ਇਹ ਤੇ ਉਹੋ ਗੱਲ ਕਰ ਰਹੇ ਆ, ਸੋਚਣ ਲੱਗਾ। ਹਾਥ ਜੋਰ ਬਿਰਤਾਂਤ ਬਖਾਨਾ, ਫਿਰ ਕੀ ਸੀ, ਰਾਜੇ ਨੇ ਹੱਥ ਜੋੜ ਲਏ ਜੀ। ਹੱਥ ਜੋੜ ਕੇ ਸਤਿਗੁਰੂ ਜੀ ਨੂੰ ਬੇਨਤੀ ਕਰਨ ਲੱਗਾ, ਤੁਮ ਸਮਰੱਥ ਸਰਵਗ ਮਹਾਨਾ। ਕਹਿੰਦਾ ਮਹਾਰਾਜ ਤੁਸੀਂ ਸਮਰੱਥ ਹੋ ਸੱਚੇ ਪਾਤਸ਼ਾਹ, ਮਹਾਰਾਜ ਤੁਸੀਂ ਅੰਤਰਜਾਮੀ ਹੋ ਸੱਚੇ ਪਾਤਸ਼ਾਹ, ਆਪ ਜੀ ਮਹਾਨ ਹੋ। ਗੱਜ ਕੇ ਆਖੋ ਵਾਹਿਗੁਰੂ। ਗੁਪਤ ਬਿਦਤ ਬਿਰਤੰਤ ਪਛਾਨੋ, ਕਹਿਣ ਲੱਗਾ ਗੁਪਤ ਗੱਲਾਂ ਦਾ ਵੀ ਪਤਾ ਤੇ ਪ੍ਰਗਟ ਦਾ ਵੀ ਪਤਾ ਜੀ। ਪਿਆਰੇ ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਗੁਰੂ ਸਾਹਿਬ ਗੁਪਤ ਗੱਲਾਂ ਨੂੰ ਵੀ ਜਾਣਦੇ ਆ, ਫਿਰ ਵੀ ਸਾਡੇ 'ਤੇ ਤਰਸ ਕਰਦੇ ਹਨ ਜੀ। ਹਾਂਜੀ, ਤੀਨ ਕਾਲ ਮੈਂ ਹੋਏ ਸੋ ਜਨ ਹੋ। ਹੇ ਮਹਾਰਾਜ ਸੱਚੇ ਪਾਤਸ਼ਾਹ, ਗਰੀਬ ਨਿਵਾਜ, ਜੋ ਤਿੰਨਾਂ ਕਾਲਾਂ 'ਚ ਹੋ ਰਿਹਾ ਉਹ ਤੁਹਾਨੂੰ ਪਤਾ, ਕਿ ਪਿੱਛੇ ਜੋ ਬੀਤ ਗਿਆ ਉਹ ਵੀ ਪਤਾ, ਜੋ ਹੋ ਰਿਹਾ ਉਹ ਵੀ ਪਤਾ, ਜੋ ਹੋਣਾ ਮਹਾਰਾਜ ਉਹ ਵੀ ਤੁਹਾਨੂੰ ਪਤਾ ਹੈ। ਭਾਇਓ ਮੋਹੇ ਮਨ ਅਧਿਕ ਸੰਦੇਹੂ, ਮਹਾਰਾਜ ਮੇਰੇ ਮਨ ਵਿੱਚ ਚਿੰਤਾ ਹੈ, ਇੱਕ ਸੰਦੇਹ ਹੈ, ਸ਼ੱਕ ਹੈ, ਸੋਚ ਹੈ। ਤੁਮ ਬਿਨ ਅਪਰ ਮਿਟਾਏ ਨਾ ਕੇਹੂ, ਤੁਹਾਡੇ ਤੋਂ ਬਗੈਰ ਦੂਜਾ ਸ਼ੱਕ ਦੂਰ ਵੀ ਨਹੀਂ ਕਰ ਸਕਦਾ, ਮੇਰੀ ਚਿੰਤਾ ਦੂਜਾ ਨਹੀਂ ਕੋਈ ਦੂਰ ਕਰ ਸਕਦਾ। ਗੱਜ ਕੇ ਆਖੋ ਵਾਹਿਗੁਰੂ। ਭਾਇਓ ਜਾਮਨੀ ਮੈਂ ਇਹ ਸੁਪਨਾ, ਮਹਾਰਾਜ ਕੱਲ ਰਾਤ, ਵਾਹਿਗੁਰੂ ਪਰਸੋਂ ਹੋ ਗਈ ਜੀ, ਪਰਸੋਂ ਹੋ ਗਈ, ਪਰਸੋਂ ਮੈਨੂੰ ਰਾਤ ਇਹ ਸੁਪਨਾ ਆਇਆ ਸੀਗਾ। ਤਜਿਓ ਸਰੀਰ ਮ੍ਰਿਤਕ ਹੋਏ ਆਪਣਾ, ਕਿ ਮੈਂ ਰਾਜੇ ਦੀ ਜ਼ਿੰਦਗੀ ਵਿੱਚੋਂ ਆਪਣਾ ਸਰੀਰ ਛੱਡ ਬੈਠਾ, ਮੈਂ ਮਰ ਗਿਆ। ਸਭ ਰਣਵਾਸ ਰਾਜ ਕੇ ਲੋਕ, ਮੇਰੀ ਪਰਜਾ, ਮੇਰੀਆਂ ਰਾਣੀਆਂ ਮਹਾਰਾਜ ਸਾਰੇ, ਹਾਂਜੀ, ਰੁਦਤ ਪੀਟ ਤੇ ਧਰ ਉਰ ਸ਼ੋਕ, ਪਿੱਟ ਰਹੇ ਹੈ, ਰੋ ਰਹੇ ਹੈ, ਵਿਰਾਗ ਕਰ ਰਹੇ ਹੈ, ਮੈਂ ਮਹਾਰਾਜ ਮਰ ਗਿਆ ਸਾਂ। ਮੈਂ ਤਬ ਜਨਮਿਓ ਘਰ ਚੰਡਾਲ, ਉਹਦੇ ਤੋਂ ਬਾਅਦ ਸਤਿਗੁਰੂ ਜੀ ਮੈਂ ਚੰਡਾਲਾਂ ਦੇ ਘਰ ਵਿੱਚ ਜਨਮ ਲਿਆ। ਤਹਿ ਹੋਇਓ ਪਰਿਵਾਰ ਵਿਸਾਲ, ਉੱਥੇ ਮੇਰਾ ਬੜਾ ਵੱਡਾ ਪਰਿਵਾਰ ਬਣ ਗਿਆ ਸੱਚੇ ਪਾਤਸ਼ਾਹ। ਭੋਗ ਆਰਬਲ ਤਨ ਕੀ ਤਹਾਂ, ਸੱਚੇ ਪਾਤਸ਼ਾਹ ਚੰਡਾਲਾਂ ਦੇ ਘਰ ਵਿੱਚ ਵੀ ਮੈਂ ਆਪਣੀ ਉਮਰ ਸਾਰੀ ਭੋਗ ਲਈ ਚੰਡਾਲ ਦੇ ਜਨਮ ਵਿੱਚ। ਭਾਇਓ ਮ੍ਰਿਤਕ ਮੈਂ ਸੰਕਟ ਮਹਾ, ਬੜਾ ਦੁੱਖ ਮੈਨੂੰ ਮਹਿਸੂਸ ਹੋਇਆ ਉਸ ਜਨਮ ਵਿੱਚ ਤੇ ਮੈਂ ਮਰ ਗਿਆ ਮਹਾਰਾਜ। ਭੋਰ ਹੋਤ ਜਬ ਗਏ ਅਖੇਰ, ਮਹਾਰਾਜ ਅਗਲੇ ਦਿਨ ਸਵੇਰ ਹੁੰਦਿਆਂ ਜਦੋਂ ਮਹਾਰਾਜ ਮੈਂ ਆਪ ਜੀ ਦੇ ਨਾਲ ਸ਼ਿਕਾਰ ਤੇ ਗਿਆ। ਤਹਿ ਚੰਡਾਲਨ ਲੀਨ ਸੋ ਘੇਰ, ਉਹੋ ਹੀ ਚੰਡਾਲਾਂ ਨੇ ਜਿਨ੍ਹਾਂ ਦੇ ਪਰਿਵਾਰ 'ਚ ਸੁਪਨੇ 'ਚ ਮੇਰਾ ਜਨਮ ਹੋਇਆ ਸੀ, ਦਿਨੇ ਸੱਚੇ ਪਾਤਸ਼ਾਹ ਉਹਨਾਂ ਨੇ ਮੈਨੂੰ ਘੇਰ ਲਿਆ, ਇਹ ਨਹੀਂ ਮੈਨੂੰ ਪਤਾ ਲੱਗਾ। ਹਾਂਜੀ, ਜੋ ਸੁਪਨੇ ਮੈਂ ਭਾ ਪਰਿਵਾਰੇ, ਜਿਹੜਾ ਪਰਿਵਾਰ ਸੁਪਨੇ ਵਿੱਚ ਮੇਰਾ ਸੀ, ਤੈਸੇ ਰੂਪ ਸਮੂਹ ਨਿਹਾਰੇ, ਮਹਾਰਾਜ ਉਹੋ ਹੀ ਪਰਿਵਾਰ ਮੈਂ ਜਾਗਦਿਆਂ ਵੇਖਿਆ। ਹਾਂਜੀ, ਦਾਰਾ ਸੁੱਤ ਪੁੱਤਰੀ ਜੇ ਭਈ, ਉਹੋ ਹੀ ਪਤਨੀ, ਉਹੋ ਹੀ ਪੁੱਤਰ, ਉਹੋ ਹੀ ਧੀ, ਕਰ ਚਿਨਾਰ ਮੈਂ ਦੇਖ ਸੋ ਲਈ, ਪਛਾਣ ਲਏ ਸਨ ਮਹਾਰਾਜ ਮੈਂ, ਇਹ ਉਹੋ ਹੀ ਸਨ ਜਿਨ੍ਹਾਂ ਦਾ ਮੈਂ, ਜਿਹੜਾ ਪਤੀ ਸਾਂ, ਜਿਨ੍ਹਾਂ ਦਾ ਮੈਂ ਪਿਓ ਸੀ, ਇਹ ਉਹੋ ਹੀ ਸਨ, ਉਹ ਸੱਚ ਕਹਿੰਦੇ ਸਨ ਮਹਾਰਾਜ। ਹਾਂਜੀ, ਤਿੰਨਹੋ ਪਛਾਣ ਮੋਹੇ ਕੋ ਲੀਨਾ, ਉਹਨਾਂ ਵੀ ਮੈਨੂੰ ਪਛਾਣ ਲਿਆ ਸੀ, ਮੈਂ ਤੇ ਉਹੋ ਹੀ ਸਾਂ ਮਹਾਰਾਜ। ਹਾਂਜੀ, ਦੇਖਿਓ ਤੁਮ ਝਗੜਾਸੋ ਕੀਨਾ, ਆਪ ਜੀ ਨੇ ਵੀ ਵੇਖਿਆ ਉੱਥੇ ਬੜਾ ਝਗੜਾ ਹੋ ਰਿਹਾ ਸੀ, ਮੈਂ ਉਹਨਾਂ ਨੂੰ ਕਹਿ ਰਿਹਾ ਸਾਂ ਮੈਂ ਰਾਜਾ, ਉਹ ਕਹਿੰਦੇ ਸਨ ਨਹੀਂ ਤੂੰ ਚੰਡਾਲ ਹੈ।
ਇਹ ਸਗਰੋ ਬਿਰਤੰਤ ਜੋ ਹੋਵਾ। ਮਹਾਰਾਜ ਇਹ ਸਾਰਾ ਵਰਤਾਰਾ ਜਿਹੜਾ ਵਰਤਿਆ, ਗੱਜ ਕੇ ਆਖੋ ਵਾਹਿਗੁਰੂ। ਹਾਂਜੀ, ਆਹ ਸਾਚ ਕਹਿ ਝੂਠੋ ਜੋ ਵਾ। ਇਹ ਮੈਨੂੰ ਦੱਸੋ ਇਹ ਸੱਚ ਸੀ ਜਾਂ ਝੂਠ ਹੈ, ਮੈਨੂੰ ਨਹੀਂ ਪਤਾ। ਸੰਗਤ ਜੀ ਭਗਤੀ ਕਰੋ, ਬਾਣੀ ਪੜ੍ਹੋ, ਬਹੁਤ ਕੁਝ ਹੈਗਾ ਜਿਹੜਾ ਬੰਦ ਅੱਖਾਂ ਵਿੱਚ ਵੇਖਦਾ ਅਤੇ ਬਹੁਤ ਕੁਝ ਐਸਾ ਹੈਗਾ ਜਿਹੜਾ ਕੱਟਿਆ ਜਾਂਦਾ ਜੀ। ਬੰਦਾ ਸੋਚਦਾ ਸੱਚ ਹੈ ਕਿ ਝੂਠ ਹੈਗਾ ਜੀ। ਤੁਸੀਂ ਜਿੰਨੇ ਬੈਠੇ ਹੋ ਇਹੋ ਜਿਹਾ ਕੋਈ ਨਹੀਂ ਇੱਥੇ ਬੈਠਾ ਹੋਣਾ ਜਿਹਨੂੰ ਅੱਜ ਤੱਕ ਸੁਪਨਾ ਨਹੀਂ ਕਦੀ ਆਇਆ ਜੀ। ਆਉਂਦਾ ਕਈ ਵਾਰੀ ਕਿਹੋ ਜਿਹਾ ਸੁਪਨਾ ਆਉਂਦਾ ਵੀ ਜੋ ਦਿਨੇ ਸੋਚਦੇ ਹਾਂ ਉਹ ਰਾਤ ਨੂੰ ਵੇਖ ਰਿਹਾ ਹੁੰਦਾ। ਉਹ ਤਾਂ ਹੁੰਦਾ ਚੇਤਾ ਸ਼ਕਤੀ 'ਚ ਗੱਲ ਵਸੀ ਹੋਈ, ਉਹ ਬੰਦ ਅੱਖਾਂ 'ਚ ਵੀ ਵੇਖਦੀ ਹੈ। ਪਰ ਕਈ ਵਾਰੀ ਕਾਕਾ ਧਿਆਨ ਸਿੱਧਾ ਰੱਖੋ, ਕਈ ਵਾਰੀ ਜਿਨ੍ਹਾਂ ਗੱਲਾਂ ਦਾ ਚਿੱਤ ਚੇਤਾ ਨਹੀਂ ਹੁੰਦਾ ਉਹ ਵੀ ਸੁਪਨੇ 'ਚ ਆ ਜਾਂਦੀਆਂ ਨੇ। ਕਿਵੇਂ ਆਉਂਦੀਆਂ ਨੇ? ਚਿੱਤ ਚੇਤਾ ਹੀ ਨਹੀਂ ਹੁੰਦਾ, ਕਈ ਥਾਵਾਂ ਦਾ ਸਾਨੂੰ ਪਤਾ ਹੀ ਨਹੀਂ ਹੁੰਦਾ ਸੁਪਨੇ 'ਚ। ਸਾਧ ਸੰਗਤ ਜੀ ਬੰਦਾ ਉਹਨਾਂ ਥਾਵਾਂ 'ਤੇ ਹੁੰਦਾ। ਧੰਨ ਨੇ ਉਹ ਭਾਗਾਂ ਵਾਲੇ ਗੁਰਸਿੱਖ ਜਿਹੜੇ ਸੁਪਨੇ ਵਿੱਚ ਹਰਿਮੰਦਰ ਸਾਹਿਬ ਤੁਰੇ ਫਿਰਦੇ ਆ, ਜਿਹੜੇ ਸੁਪਨੇ 'ਚ ਹਜ਼ੂਰ ਸਾਹਿਬ ਤੁਰੇ ਫਿਰਦੇ ਆ, ਜਿਹੜੇ ਸੁਪਨੇ 'ਚ ਗੁਰੂ ਘਰਾਂ 'ਚ ਤੁਰੇ ਫਿਰਦੇ ਆ। ਜਾਗਣ ਅਤੇ ਸੁਪਨਾ ਭਲਾ, ਸੁਪਨਿਆਂ ਦੀ ਖੇਡ ਬੜੀ ਨਿਰਾਲੀ ਹੈ। ਉਹ ਵੀ ਸਰੀਰ ਹੀ ਹੈ ਸਾਡਾ, ਜਿਹੜਾ ਸੁਪਨੇ 'ਚ ਤੁਰੇ ਫਿਰਦੇ ਉਹ ਵੀ ਸਰੀਰ ਹੈ। ਇਹ ਹੈ ਇਹ ਸਥੂਲ ਸਰੀਰ ਹੈ, ਪੰਜਾਂ ਤੱਤਾਂ ਦਾ ਬਣਿਆ। ਉਹ ਸਾਧ ਸੰਗਤ ਜੀ ਸੂਖਮ ਸਰੀਰ ਹੁੰਦਾ, 17 ਤੱਤਾਂ ਦਾ ਬਣਿਆ ਸੁਪਨੇ 'ਚ ਤੁਰਿਆ ਫਿਰਦਾ ਜਿਹੜਾ। ਤਿੰਨ ਅਵਸਥਾਵਾਂ ਨੇ, ਜਾਗ੍ਰਤ, ਸਵਪਨ ਅਤੇ ਸਖੋਪਤੀ। ਤਿੰਨੋਂ ਬੰਦੇ ਦੀਆਂ ਨੇ, ਤਿੰਨਾਂ ਦਾ ਸਰੀਰ 'ਤੇ ਅਸਰ ਹੁੰਦਾ ਹੈ। ਕਹਿੰਦਾ ਮਹਾਰਾਜ ਸੁਪਨਾ ਸੱਚਾ ਹੈ ਜਾਂ ਝੂਠਾ ਹੈ? ਮਹਾਰਾਜ ਮੈਨੂੰ ਕਿਰਪਾ ਕਰਕੇ ਦੱਸੋ। ਮਮ ਮਨ ਨਿਸ਼ਚੈ ਆਏ ਨਾ ਕੋਈ। ਮੇਰੇ ਮਨ ਵਿੱਚ ਅਜੇ ਕੋਈ ਨਿਸ਼ਚਾ ਨਹੀਂ ਬੱਜਣ ਦਿਆ, ਕੀ ਬਣਿਆ? ਹਾਂਜੀ, ਜਾਂ ਤੇ ਚਿੰਤਾ ਚਿੱਤ ਵੱਡ ਹੋਈ। ਇਸ ਕਰਕੇ ਮੇਰੇ ਮਨ 'ਚ ਬੜੀ ਚਿੰਤਾ ਹੈ। ਕਿਰਪਾ ਕਰੋ ਇਹ ਸਰਬ ਬਤਾਵੋ। ਕਿਰਪਾ ਕਰੋ, ਹੱਥ ਜੋੜੇ ਉਹਨੇ ਰਾਜੇ ਨੇ, ਆਪ ਜੀ ਵੀ ਜੋੜੋ, ਆਖੋ ਵਾਹਿਗੁਰੂ ਵਾਹਿਗੁਰੂ। ਕਹਿੰਦਾ ਕਿਰਪਾ ਕਰੋ ਮਹਾਰਾਜ ਮੈਨੂੰ ਸਾਰੀ ਗੱਲ ਦੱਸੋ। ਕਿਆ ਅਚਰਜ ਹੋਇਓ ਸਮਝਾਵੋ। ਇਹ ਕੀ ਖੇਡ ਬਣੀ ਹੈ? ਹਾਂਜੀ, ਇਮ ਨਿਰਪਤੇ ਸੁਨ ਕੈ ਸਭ ਗਾਥ। ਇਮ ਨਿਰਪਤੇ ਸੁਨ ਕੈ ਸਭ ਗਾਥ। ਮਹਾਰਾਜ ਅੰਤਰਜਾਮੀ ਜਾਣੀ ਜਾਣ, ਜਾਣਦੇ ਤਾਂ ਸਤਿਗੁਰੂ ਪਹਿਲਾਂ ਹੀ ਹਨ, ਪਰ ਫਿਰ ਵੀ ਮਹਾਰਾਜ ਨੇ ਸੁਣ ਕੇ ਕਹਿਤ ਪਏ ਸ਼੍ਰੀ ਅਰਜਨ ਨਾਥ। ਧੰਨ ਗੁਰੂ ਅਰਜਨ ਦੇਵ ਮਹਾਰਾਜ, ਆਪ ਰੱਬ ਪਰਮੇਸ਼ਰ ਭੰਨ ਮਥੁਰਾ ਕਛ ਭੇਦ ਨਹੀਂ, ਗੁਰੇ ਅਰਜਨ ਪਰਤਖ ਹਰ। ਮਹਾਰਾਜ ਨੇ ਬਚਨ ਕੀਤਾ, ਲਿਖਿਆ ਪ੍ਰਭ ਕੋ ਨਹਿ ਖੋਵਤ। ਮਹਾਰਾਜ ਕਹਿੰਦੇ ਰਾਜਨ ਜੋ ਪਰਮੇਸ਼ਰ ਨੇ ਲਿਖਿਆ ਹੈ ਉਹ ਨਹੀਂ ਗਵਾਚਦਾ, ਉਹਨੂੰ ਕੋਈ ਖੋ ਨਹੀਂ ਸਕਦਾ, ਗਵਾ ਨਹੀਂ ਸਕਦਾ, ਮੇਟ ਨਹੀਂ ਸਕਦਾ। ਤਾਉ ਸਹਾਇਕ ਸਤਿਗੁਰ ਹੋਵਤ। ਪਰ ਫਿਰ ਵੀ ਗੁਰੂ ਸਾਹਿਬ ਮਨੁੱਖ ਦੀ ਮਦਦ ਕਰਦੇ ਹਨ, ਸਹਾਇਤਾ ਕਰ ਲੈਂਦੇ ਹਨ। ਇਹੋ ਗੱਲ ਮਹਾਰਾਜ ਨੇ ਦੋ ਦਿਨ ਪਹਿਲਾਂ ਉਹਨੂੰ ਆਖੀ ਸੀ, ਪਰ ਉਹ ਮੰਨਿਆ ਨਹੀਂ ਸੀ। ਇਹ ਗਤ ਬੀਤੀ ਹੈ ਤੁਵ ਸੰਗ। ਇਹ ਤੇਰੇ ਨਾਲ ਬਤੀਤ ਹੋਇਆ ਸਾਰਾ ਕੁਛ, ਕਹਿਣ ਲੱਗੇ ਲਿਖਿਆ ਮਿਟਿਆ ਵੀ ਨਹੀਂ, ਤੂੰ ਭੋਗਿਆ ਵੀ, ਪਰ ਗੁਰੂ ਨੇ ਤੇਰੀ ਮਦਦ ਕਰ ਦਿੱਤੀ। ਕਰਹੋ ਨਹੀਂ ਆਪਣੋ ਮਨ ਭੰਗ। ਕਹਿਣ ਲੱਗੇ ਉਦਾਸ ਨਾ ਹੋ, ਤੇਰਾ ਭਲਾ ਹੀ ਹੋਇਆ ਹੈ। ਇੱਥੇ ਬੈਠੇ ਹੋ ਨਾ ਆ ਕੇ, ਜਾਂ ਕੋਈ ਆਪਣੇ ਘਰ 'ਚ ਬੈਠਾ ਵੀ ਕਥਾ ਸੁਣ ਰਿਹਾ,
कोई काम च बैठा है, कोई ट्राला चला रहा है तां सुन रहा है। प्यारियो कोई भला ही हो रहा तुहाडा साडा सारिआं दा। सतगुर भए सहायक तेरी, महाराज कहण लगे गुरु नानक साहब ने तेरी सहायता कीती है। हृदय विचारत बात जो हेरी, तू अपने हिरदे च जिहड़ी विचार कर रहा सा ना वह तू वेख ली प्रतख। जन्म पावनो घर चंडाल, सुन महाराज कहण लगे आ जन्म जिहड़ा इहदे विच तेरी मृत्यु होनी सी अगला जन्म तेरा चंडालां दे घर पैदा होना सी। कहण लगे तोहे भाग मह लिखियो अटाल, यह अटल है तेरे भागां च लिखिया सी। कहण लगे सदन त्याग कै तू चल आयो, पर तू अपना घर छड के गुरु घर विच आ गया। कहण लगे सतगुर आगे सीस निवायो, सतगुरु जी दे अगे भाव गुरु घर विच सिर नवाया। हाँ जी, धरे पदार्थ आन उपायन, भेटा भी रखी महाराज कहण लगे तू। कर श्रद्धा परसे कर पायन, श्रद्धा दे नाल तू आके चरनी हथ लाया आके इत्थे बैठा। या ते सतगुर भए सहाय, इस करके गुरु साहब तेरे सहाई होए है। प्यार नाल आखो धन गुरु अर्जन देव साहब जी। धन श्री गुरु अर्जन देव साहिब जी महाराज। जे शरदा नाल आओ गुरु जी दे चरणा च सिर रखो, मेरे गुरु जी तुहाडी सहायता करनगे। हाथ जोड़ के नवा दिओ सिर, जिन्नी बारी नवाओगे भला होएगा। धन गुरु ग्रंथ साहिब जी महाराज। धन श्री गुरु ग्रंथ साहिब जी महाराज। महाराज कहिंदे तेरा भला होया, तेरी सहायता कीती है। सुपने मह सो दीन बताए, अगला जन्म चंडालां दे घर विच होना सी ओ सारा जन्म जेड़ा सुपने च खेड़ रच के तेरा भुगता दिता। कहण लगे सुपने च। हाँ जी, जन्म चंडाल जो धरनो हुतो, जेड़ा चंडालां दे घर विच चंडाल बन के तू जन्म लेना सी। सो एक जामन मैं धर बितो, महाराज कहन लगे रात दे एक पैर तेनू सुपना आउंदा रहा, एक पैर विच तेरा सारा जन्म ही कढ दिता। परम हुतो तेरो मन माही, कहन लगे जन्म विच किन्ने दुख सुख हुंदे कटते ना सुपने च। बाणी पढ़न वाले नूं जे किते माड़ा सुपना भी आ जाए समझो माड़ा कर्म कटिया गया, माड़ा कर्म कटिया गया। महाराज कहिंदे तेरे मन विच भरम सी। हाँ जी, लिखिया मेट सकहै को नाही, भी लिखिया होया जे कोई मेट नहीं सकदा। हाँ जी, तो सहायता गुर क्या करे, ते गुरु फिर की सहायता कर दे। निहफल इम संसै तू धरे, महाराज कहिंदे तेनू क्या सी विखावांगे विखा दिता, तू ते एवें ही शक करी जांदा सा। कहण लगे सो बिद तुझको कर दिखराई, ओ महाराज कहण लगे तेनू विखा दिता इम श्री सतगुरु होए सहाई। इंज कर दे महाराज सहायता, किन्ना बड़ा दुख छोटा जिहा करके कट दिता। पर तुसीं एक गल सोचो भी जिहड़ा सुपने च परिवार सी उह असली च किवें आ गया। इह गुरु अर्जन साहिब ने खेड़ रचाई सी सारी जी, खेड़ रचाई सी भी उहनूं समझ आ जाए गल, उहनूं विखाउणा सीगा। महा कष्ट ते लेत बचाए, महाराज कहिंदे गुरु साहिब इंज वड्डे कष्ट तों बचा लैंदे ने, सिख दा कदी बुरा नहीं हो सकदा। बाणी पढ़न वाले दा संगत करन वाले दा क्यों, सिख दा गुरु बड़ा वड्डा है। गुरपूरा मेरा गुरपूरा, रज के मेरा गुरपूरा, गुरपूरा मेरा गुरपूरा,
रज के गोरपूरा मेरा गोरपूरा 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 है कि नहीं पूरे महाराज सच्चे पातशाह पूरे ने करता भला महाराज ने ओदा हां जी महा कष्ट ते लेत बचाए कहन लगे हुण पता लग गया इंज बड़े कष्ट तो गुरु जी बचा लेंदे ने विच करता पुरख खलोआ बाल ना विंगा विंगा होआ जो सिख बन है श्रद्धा लाए महाराज कहते ओनू बचाउंदे जिहड़ा श्रद्धा नाल सिख बनदा है। दास ने अगे बेनती की सिख नू नहीं दुख आ सकता हाँ जे कोई दुख आ रहा समझो महाराज कट रहे है वो भी पता नहीं किन्ने वड्डे दुख नू छोटा करके कट रहे है। हाँ जी सुन के नृप गद गद होए गयो राजा सुन के गद गद हो गया जी राजा सुन के आनंद विच हो गया श्री गुरु अर्जन साहब ने इन्ना वड्डा मेरा भला कीता बैठे महद प्रेम उपजायो बैठिया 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 साध संग जी राजे दे हिरदे च प्यार पैदा हो गया राजे दे हिरदा हिरदे विच श्रद्धा बन गई बाहेओ नयन ते अश्रु प्रवाहु ते बस फिर की सी बैठिया बैठिया ही राजे दे नेत्रां विचों जल दियां धारा वहन लग पईआं जी बैराग आ गया मेरा इन्ना भला कीता महाराज ने धरियो सीस पग पंकज माहू उठिया धन गुरु अर्जन देव महाराज के चरणा ते सिर ही रख दिता फिर उन्हें जी धन धन श्री सतगुर अर्जन कहिंदा हे महाराज आप जी धन हो आप जी धन हो महाराज आखो सारे धन धन श्री गुरु अर्जन देव साहब जी धन धन श्री गुरु अर्जन देव सिखन रखक सुन जिन अर्जन सिखा दिया बेनतियां सुन के इन्नी रखिया कर दे साध संग जी जेड़ा अगले जन्मा तो बचा रहा इस जन्म च क्यों नहीं बचाएगा जेड़ा अगले जन्मा की भी राखी कर रहा अगले जन्मा दे दुखां तो बचा रहा सतगुरु इस जन्म दे दुखां तो क्यों नहीं बचाउणगे यह सिख बनना पड़ेगा मैं अत दीन परे ओ दरबार मैं महाराज अत दा नमाणा हो गया मैं अज तो तुहाडे दरबार दा सेवादार हां गाहो बाहां कीजै भव पार सच्चे पातशाह जिवें हुण कृपा कीती अगे तो भी कृपा करो महाराज मेरी बाह फड़ो ते मैनू संसार तो तार लवो सच्चे पातशाह संगत जी साडा इतिहास बहुत वड्डा है कलगीधर महाराज मालवे की धरती ते बैठे दो भरा सन एक दा नाम सी लखमीर एक दा नाम सी शमीर शमीर ने बड़ी सेवा कीती महाराज कहिंदे शमीर कुछ मंग लै शमीर कहिंदा महाराज मेरा जन्म मरण कट दियो महाराज बोले नहीं रात सुता सुपने दे विच कदी कीड़ा बन जाए कदी सप बन जाए कदी कुत्ता बन जाए कदी मगरमच्छ बन जाए कदी मछली बन जाए कदी कां बन जाए कई जन्म लए अखीर ओदा जन्म भी टंडाल दा होया
जिस देश च रहिंदा सी उत्थे काल पै गया, अपने परिवार नूं लै गया दूर, भुख दे नाल मर रहे सन, पीलू हुंदे रुख ते चढ़िया, पीलू दे बीज तोड़ तोड़ के दे रहा, मैं छकिया पीलू, पीलू दे बीज तोड़ तोड़ के दे रहा, होर थोड़ा उत्ते गया, टाण ते पैर रखिया, टाणा कच्चा सीगा, थले डिग गया, जदों थले डिगा समीर दी जाग खुल गई जी, सुत्ता उठिया। अगले दिन ओहो ही जिहड़े रात नूं पीलू खाधे सन ना, दंदां दे विच ओहो ही लगे होए ने जी, ओहो लगे होए। महाराज नूं बेनती की, महाराज ये की खेड बनी? महाराज कहिंदे, शमीर तू कहना सै जन्म मरण कट दिओ, महाराज कहिंदे फिर कटता, आ जिन्हें जन्म लए ना सुपने च, ये तू सच्ची विच जन्म लैने सन, पर तू साडा सिख बन गया, सारे जन्म सुपने दे विच ही कट दिते है, माड़ा समा सारा लंघ गया है, आज पीलू दे बीज ताइयों ही तेरे दंद विच रखे सन, तेनू भरोसा बढ़ जे, हुण जा समय नाल शरीर त्याग दी, तू साडे विच ही आके लीन हो जाएगा। कलगीधर जी ने बचन किया, महाराज दे बचन सच्चे ने साध संगत जी, जे सानू भरोसा हो जाए, साडा निश्चा बज जावे। हाँ जी, तुम सम गुरु पाए हो कहां, कहन लगा महाराज मेरी बांह फड़ लो, तुहाडे वर्गा गुरु, तुहाडे बराबर गुरु कित्थों लभांगा। हाँ जी, जन्म मरण काटो दुख महा, महाराज मेरा जन्म मरण कट दियो, दुख कट दियो, निज चरणामृत मुझको देहो। महाराज ने उदो नहीं सिखी दिती जदों आया सी, महाराज कहिंदे पहला शरदा धार फिर सिख बनी, हुण शरदा बन गई, कहिंदा महाराज अपना चरणामृत दियो, मैनू अपना सिख बना लो, सुध आपनो सिख कर लेहो, सुध आपनो सिख कर लेहो, नरोल अपना सिख ही रखो अपना, किसे होर दी झाक ना रवे मैनू, हथ जोड़ो गज के कह दियो वाहेगुरू, वाहेगुरू, नरोल अपना सिख बना लो मेरे सतगुरु जी, मैनू किसे होर गुरु दी झाक ना रहे। शरदा अचल देख श्री अर्जन, महाराज ने वेख्या हुण शरदा बज गई है इहदे अंदर। हाँ जी, संसे मिटे भयो अब सुध मन, हुण इहनू भरोसा हो गया साडी गल ते, इहदे मन दे शंके मिट गए ने, मन शुद्ध हो गया, मन चो शंके निकलने बहुत जरूरी है। वेखो उस कमरे च बैठिया जांदा जिथे सफाई होवे, जिथे पहला ही कूड़ा इकट्ठा होवे, बंदा उत्थे नहीं बैंदा जी। जिस मन च शंके पहला बड़े होए, गुरु अर्जन साहब का चौंकड़ा किवें वजेगा उत्थे जी। महाराज ने वेख्या हुण मन शुद्ध हो गया। हाँ, तब जल को मंगवाए नलीन, महाराज कहिंदे लियाओ जल, लियाओ कहण लगे। पद अरबिंद पखारन कीन, आखो वाहे गुरु, वाहे गुरु, महाराज गुरु अर्जन साहब ने अपने चरण धोते उस जल नाल। हांजी, सहत भार जा भूपत पीवा, राणियां आईयां ते गुरु अर्जन साहब दे चरणां दा जल राजे ने भी छकिया, राणियां ने भी छकिया जी, सारे गुरु दे जाजे चढ़ गए, गुरु दे सिख बन गए, सब परिवार चढ़ाया बेड़े। सतगुर को सिख मन ते थीवा, मनो हुण राजा धन गुरु अर्जन देव महाराज जी दा सिख बन गया। तब भाई कल्याण बुलायो, महाराज ने भाई कल्याणा जी नूं बुलाया, क्योंकि भाई कल्याणा जी लैके आए सन ना मंडी तों, सुकेत मंडी तों, एह उपकारी तुझको लियायो, महाराज कहिंदे भाई कल्याणा जी नूं लैके आओ। भाई कल्याणा जी आ गए जी, महाराज सच्चे पातशाह, महाराज राजे नूं कहिंदे राजन इन्हें उपकार कीता तुहानूं इत्थे लैके आया साडे कोल, इसको पूजन करो विशेष, लै जाओ अपने नगर च इस सिख की पूजा ही करिया करो, सत्कार करिया करो। हाँ जी, सुन श्री गुर के बाक नरेश, राजन राजे ने महाराज गरीब नवाज जी दे बचन सुने, कहत पायो एह मेरो ईश, देखो राजे दी किन्नी शरदा बज गई, महाराज बिलकुल, महाराज ये ते मेरा रब ही है, हुण गज के आखो वाहेगुरु, भाई कल्याणा जी बारे आख्या मेरा ते रब है।
और सिमरों मैं धर पद सीस महाराज इन्हां दे चरणां ते सदा ही सिर रख के मैं इन्हां दी सेवा करांगा। जेड़ा राजा कहिंदा सी लत्त वढ दिओ ओह राजा सिख बन गया कि नहीं बन गया? इसको मैं अपने संग करके गम नौ सदन जब है हित तरक ले जामो उपहार पठामो पाओ विशाल करो हर खामो। लै जावांगा सच्चे पातशाह इनू महाराज सेवा करया करांगा पिटावां दिया करांगा। हुण उस राजे कोलो महाराज ने दरबार साहिब बनवाउण दी सेवा लैणी है। ਉਹ ਅੱਗੇ ਅੱਗੇ ਕਥਾ ਆਏਗੀ ਕਿਵੇਂ ਸਤਿਗੁਰੂ ਜੀ ਭਲਾ ਕਰਦੇ ਆ। ਪਿਆਰਿਓ ਘਬਰਾਇਆ ਨਾ ਕਰੀਏ, ਸਾਡੇ ਸਤਿਗੁਰੂ ਜੀ ਬੜੇ ਵੱਡੇ ਨੇ, ਛੋਟੇ ਥੋੜ੍ਹੀ ਹੈ। ਇੰਨੇ ਵੱਡੇ ਸਾਡੇ ਸਤਿਗੁਰੂ, ਘਬਰਾਉਣ ਦੀ ਲੋੜ ਨਹੀਂ ਹੈਗੀ। ਗੁਰੂ ਜੀ ਨੇ ਸਾਡਾ ਸਦਾ ਭਲਾ ਹੀ ਕਰਨਾ ਹੈ, ਭਲਾ ਹੀ ਕਰਨਾ ਹੈ, ਭਲਾ ਹੀ ਕਰਨਾ ਹੈ। ਸੋ ਮਹਾਰਾਜ ਗਰੀਬ ਨਵਾਜ਼ ਕਿਰਪਾ ਕਰਨ, ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਿਓ। ਅੱਗੋਂ ਕਥਾ ਕੱਲ੍ਹ ਨੂੰ ਸਰਵਣ ਕਰਾਂਗੇ। ਪਿਆਰ ਨਾਲ ਗੱਜ ਕੇ ਸਾਰੀ ਸੰਗਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।